सत श्री अकाल दोस्तों, वेलकम टू द चैनल एल स्टडी। तो अज की इस वीडियो के आप कवर करांगे जो टैट एग्जाम का चाइल्ड डिवेलपमेंट एंड पैडागोजी सैक्शन होंगे। सो ये वीडियो आ पार्ट थर्ड, जो बाकी के दो पार्ट ने उन्होंने मैं काफ़ी क्वेश्चंस कवर कर चुके हैं। सो दोस्तों इस पार्ट के भी आप काफ़ी क्वेश्चंस देखा जो कि अपने प्रीवियस ईयर एग्जाम के देखने को मिले सी। तो शुरू करते हैं जी इस वीडियो न्यू फस्ट क्वेश्चन तो। जो फस्ट क्वेश्चन की कर रहा है दोस्तों, ए मेजर स्ट्रेंथ ऑफ इकोलॉजिकल थ्योरी इज इट्स फ्रेमवर्क फॉर एक्सप्लेनिंग। जे आप इकोलॉजिकल थ्योरी की गल करिए तो वो मेजर स्ट्रेंथ की सी, वो पावर की सी, उसने किस चीज़ को ज़्यादा इंफेसाइज या जोर दिता सी। दोस्तों ऑप्शन देख लेने की अपने को इन्वायरमेंट इन्फ्लुएंस ऑन डिवेलपमेंट, या बायोलॉजिकल इन्फ्लुएंस ऑन डिवेलपमेंट, या कोग्निटिव डिवेलपमेंट, या इफेक्टिव प्रोसैस इन डिवेलपमेंट। जो इसका सही आंसर होगा दोस्तों वो होगा अपना ऑप्शन बी, जो बायोलॉजिकल इन्फ्लुएंस सी ऑन डिवेलपमेंट से वो इकोलॉजिकल थ्योरी की मेजर स्ट्रेंथ सी। नैक्सट क्वेश्चन देखते हैं दोस्तों, ਐਬਸੈਂਟਿਜ਼ਮ ਕੈਨ ਬੀ ਟੈਕਲਡ ਬਾਏ। ਜੇ ਆਪਾਂ ਇੱਕ ਸਟੂਡੈਂਟ ਹੈ ਕਲਾਸ ਦੇ ਵਿੱਚ ਜ਼ਿਆਦਾ ਐਬਸੈਂਟ ਰਹਿੰਦਾ ਹੈਗਾ, ਸੋ ਦੋਸਤੋ ਉਸ ਨੂੰ ਆਪਾਂ ਕਿਵੇਂ ਟੈਕਲ ਕਰ ਸਕਦੇ ਹਾਂ ਇੱਕ ਟੀਚਰ ਦੇ ਰੂਪ ਵਿੱਚ। ਸੋ ਦੋਸਤੋ ਉਹਨੂੰ ਟੀਚਿੰਗ ਵਗੈਰਾ ਪ੍ਰੋਵਾਈਡ ਕਰਾ ਕੇ, ਉਸ ਨੂੰ ਸਮਝਾ ਵਗੈਰਾ ਕੇ, ਜਾਂ ਪਨਿਸ਼ਿੰਗ ਦਾ ਸਟੂਡੈਂਟ ਉਹਨੂੰ ਪਨਿਸ਼ ਕਰਕੇ ਉਹਨੂੰ ਆਪਾਂ ਕਹਿ ਸਕਦੇ ਹਾਂ ਡੰਡ ਵਗੈਰਾ ਦੇ ਕੇ, ਜਾਂ ਗਿਵਿੰਗ ਦਾ ਸਵੀਟਸ, ਉਸ ਨੂੰ ਲਲਚਾ ਕੇ ਸਵੀਟਸ ਵਗੈਰਾ ਬਾਰੇ, ਜਾਂ ਕੰਟੈਕਟ देयर पेरेंट्स, ਜਾਂ ਉਹਦੇ ਪੇਰੈਂਟਸ ਨੂੰ ਗੱਲਬਾਤ ਕਰਕੇ। ਜੋ ਇਹਦਾ ਸਹੀ ਆਨਸਰ ਹੋਊਗਾ ਦੋਸਤੋ ਉਹ ਹੋਊਗਾ ਆਪਣਾ ਆਪਸ਼ਨ ਡੀ, ਉਹਦੇ ਪੇਰੈਂਟਸ ਨਾਲ ਗੱਲਬਾਤ ਕਰਕੇ, ਕੰਟੈਕਟ ਕਰਕੇ ਉਹਨਾਂ ਨਾਲ ਕਿ ਤੁਹਾਡਾ ਸਟੂਡੈਂਟ ਐਬਸੈਂਟ ਰਹਿੰਦਾ। ਸੋ ਦੋਸਤੋ ਇਹ ਬੈਸਟ ਮੈਥਡ ਹੋਊਗਾ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਹਾਂ ਇੱਕ ਹੋਰ ਦੋਸਤੋ ਗੱਲ ਸ਼ੇਅਰ ਕਰਨੀ ਸੀ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਪੁੱਛਿਆ ਜੇ ਤੁਹਾਨੂੰ ਸੈਸ਼ਨ ਇਹ ਪਸੰਦ ਆ ਰਿਹਾ ਤਾਂ ਦੋਸਤੋ ਮੈਨੂੰ ਦੱਸਿਓ। ਸੋ ਦੋਸਤੋ ਉਸ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਐਕਚੁਅਲ ਦੇ ਵਿੱਚ ਸਟੂਡੈਂਟ ਲਈ ਜੋ ਸੈਸ਼ਨ ਲੈ ਰਹੇ ਹੈਲਪਫੁਲ ਹੈਗਾ, ਇਹਨੂੰ ਸਟੱਡੀ ਕਰ ਰਿਹਾ। ਸੋ ਦੋਸਤੋ ਮੇਰਾ ਇਹ ਮੋਟਿਵ ਹੈ ਉਹ ਮੇਨ ਇਹੀ ਹੈ ਕਿ ਆਪਾਂ ਕਾਫੀ ਬੁੱਕਸ ਵਗੈਰਾ ਪੜ੍ਹਦੇ ਰਹਿੰਦੇ ਹੈਗੇ। ਸੋ ਦੋਸਤੋ ਬਟ ਉਸ ਨੂੰ ਐਕਸਪ੍ਰੈਸ ਕਰਨਾ ਆਪਾਂ ਨੂੰ ਐਗਜ਼ਾਮ ਦੇ ਵਿੱਚ ਨਹੀਂ ਆਉਂਦਾ। ਸੋ ਦੋਸਤੋ ਇਹ ਜੋ ਸੈਸ਼ਨ ਹੈ ਇਸ ਦੇ ਵਿੱਚ ਆਪਾਂ ਕੁਐਸਚਨਸ ਦੇਖ ਲੈਂਦੇ ਹਾਂ ਵੀ ਕਿਸ ਤਰ੍ਹਾਂ ਦੇ ਆਪਣੇ ਐਗਜ਼ਾਮ ਦੇ ਵਿੱਚ ਇਸ ਸੈਕਸ਼ਨ ਦੇ ਰਿਲੇਟਡ ਪੁੱਛੇ ਜਾਂਦੇ। ਸੋ ਤਾਂ ਕਰਕੇ ਜੋ ਇਹ ਸੈਕਸ਼ਨ ਜੋ ਲੈ ਰਿਹਾ ਹੈਗਾ ਇਸ ਨੂੰ ਧਿਆਨ ਦਿਓ ਕਿ ਜੋ ਕੁਐਸਚਨ ਜੋ ਮੈਂ ਬੋਲਦਾ ਸੋ ਉਹਦੀ ਤੁਹਾਨੂੰ ਆਨਸਰ ਲੱਭਣ ਦੀ ਕੋਸ਼ਿਸ਼ ਕਰਿਆ ਕਰੋ। ਇਸ ਤਰ੍ਹਾਂ ਜੋ ਤੁਹਾਡੀ ਥਿੰਕਿੰਗ ਡਿਵੈਲਪ ਹੈ, ਜੋ ਆਨਸਰ ਲੱਭਣ ਦੀ ਜੋ ਕੈਪੇਬਿਲਿਟੀ ਉਹ ਵੀ ਇਨਕਰੀਜ਼ ਹੁੰਦੀ ਹੈ। ਸੋ ਦੋਸਤੋ ਸੋ ਇਸ ਨੂੰ ਜੋ ਵੀਡੀਓ ਤੁਸੀਂ ਦੇਖਦੇ ਹੋ ਇਸ ਦੇ ਵਿੱਚ ਹੀ ਤੁਹਾਨੂੰ ਇਸ 'ਤੇ ਧਿਆਨ ਦੇ ਕੇ ਜੋ ਆਪਣੀ ਨੌਲੇਜ ਹੈ ਉਸ ਨੂੰ ਯੂਜ਼ ਕਰਕੇ ਆਨਸਰ ਦੇਣ ਦੀ ਕੋਸ਼ਿਸ਼ ਕਰ। ਜੇ ਤੁਹਾਨੂੰ ਨਹੀਂ ਆ ਰਿਹਾ ਤਾਂ ਕੋਈ ਗੱਲ ਨਹੀਂ ਦੋਸਤੋ, ਉਸ ਜੋ ਆਨਸਰ ਹੈਗਾ ਉਸ ਨੂੰ ਸਮਝੋ ਕਿ ਇਹ ਆਨਸਰ ਇਸ ਦਾ ਕਿਉਂ ਆਇਆ। ਸੋ ਸ਼ੁਰੂ ਕਰਦੇ ਹਾਂ ਇਸ ਦਾ ਜੋ ਕੁਐਸਚਨ ਹੈ ਦੋਸਤੋ। ਜੋ ਇਹ ਸੈਸ਼ਨ ਆਪਾਂ ਇਸ ਤਰ੍ਹਾਂ ਕੰਟੀਨਿਊ ਦੱਸਾਂਗੇ ਕਿਉਂਕਿ ਜੋ ਪਿਛਲੀ ਵੀਡੀਓ 'ਚ ਵਧੀਆ ਰਿਸਪੌਂਸ ਹੈ ਕਿ ਜੋ ਸਟੂਡੈਂਟ ਹੈਗੇ ਉਸ ਨੂੰ ਪਸੰਦ ਕਰ ਰਹੇ। ਸੋ ਦੋਸਤੋ ਅੱਗੇ ਜੋ ਬਾਕੀ ਦੇ ਸੈਕਸ਼ਨ ਚਾਹੇ ਉਹ ਇੰਗਲਿਸ਼ ਦੀ ਗੱਲ ਕਰੀਏ, EVS ਜਾਂ ਸਾਇੰਸ ਮੈਥ ਜਾਂ ਹੋਰ ਵੀ ਸੈਕਸ਼ਨ ਆ ਉਹਨਾਂ ਦੇ ਜੇ ਟਾਈਮ ਮਿਲਿਆ ਤਾਂ ਦੋਸਤੋ ਉਹਨਾਂ ਦੇ ਸੈਸ਼ਨ ਵੀ ਆਪਾਂ ਜ਼ਰੂਰ ਕੰਟੀਨਿਊ ਕਰਾਂਗੇ। ਨੈਕਸਟ ਕੁਐਸਚਨ ਦੇਖਦੇ ਹਾਂ। ਇਫ ਐਨੀ ਗਰਲ ਚਾਈਲਡ ਡਜ਼ ਨਾਟ ਕॉर्नर टू द स्कूल रेगुलरली यू विल। एक कोई गर्ल चाइल्ड हैगी सो दोस्तों स्कूल के बच्चे रेगुलर नहीं आ रही। सो दोस्तों उसके लिए तुम की करोगे? नो बरदर उसकी केयर कोई वगैरह कुछ नहीं करोगे। जे नहीं आ रही तो कोई गल नहीं। सो स्ट्रक ऑफ हर नेम जो ना कट दोगे, ਜਾਂ कंप्लेंट टू द प्रिंसीपल ਨੂੰ कंप्लेंट करो, ਜਾਂ मीट देयर पेरेंट्स एंड इनकरेज दैन। सो जो सही आंसर है दोस्तों ਆਪਾਂ ਨੂੰ डी आंसर मिल रहा। सो डी इज़ ए राइट आंसर। ਉਹਦੇ पेरेंट्स ਨਾਲ ਗੱਲ ਕਰਾਂਗੇ ਤੇ ਉਹਨੂੰ ਇਨਕਰੇਜ ਕਰਾਂਗੇ ਸਕੂਲ ਆਉਣ ਲਈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। वन ऑफ द बेसिक प्रिंसीपल ऑफ सोशलाइजिंग इंडिविजुअल इज़। सो देखते जे आप बेसिक प्रिंसीपल की गल करिए जो इंडिविजुअल है वो सोशलाइजिंग जो समाजिक नाल ज़्यादा जुड़े। सो दोस्तों इन्होंने विचों किहड़े बेस्ट मैथड है ऑप्शन देख लेने की है। रिलीजन, उस स्टूडेंट या चाइल्ड है जोड़ा उसको रिलीजन नाल ज़्यादा जोड़ दिए ताकि वह समाज नाल ज़्यादा जुड़ जाए, ਜਾਂ कास्ट रिलेटेड, ਜਾਂ एजुकेशन रिलेटेड, ਜਾਂ इमीटेशन। तो ये सही आंसर होगा दोस्तों वो होगा ऑप्शन सी, उन्होंने चंगी एजुकेशन प्रोवाइड करके ताकि वह समाज के भले लिए काम कर सकते, समाज की भलाई लिए ही सोच सके। सोशलाइजिंग द इंडिविजुअल लिए जो बेसिक प्रिंसिपल है वो है एजुकेशन। नैक्सट क्वेश्चन देखते हैं दोस्तों। विच ऑफ द स्किल डू यू कंसीडर मोस्ट एसेंशियल फॉर ए टीचर। एक टीचर लिए सोड लिए सब तो ज़्यादा चंगी स्किल की हो सकती है दोस्तों। देख लेना ऑप्शन की है। ओरेशन स्किल, लिसनिंग स्किल, मैनेजरियल स्किल, या टीचिंग स्किल। तो जो सही आंसर होगा दोस्तों होगा अपना ऑप्शन डी, जो एक टीचर है उसके कोल टीचिंग स्किल ज़्यादा होनी चाहिए। सो दोस्तों नैक्सट क्वेश्चन देखते हैं की कहना। सक्सैस इज़ ए डिवेलपिंग वैल्यू इट इज़ ए मेनली डिपेंड अपॉन। जे आप सक्सैस की गल करिए डिवेलपिंग वैल्यू के जो डिवेलप होंगे उस एक चाइल्ड वैल्यूज़ वगैरह ऐड होंगे। सो दोस्तों उस सक्सैस की गल करिए तो किस ते ज़्यादा डिपेंड करती है, गवर्नमेंट ते, सोसाइटी ते, फैमिली ते, या टीचर ते। सो दोस्तों जो स्टूडेंट है मोस्ट ऑफ द टाइम एक स्कूल के बिताता। सो दोस्तों इत्थे जो आंसर होगा वो आऊगा अपना ऑप्शन डी, टीचर ते। ਉਹਦੀਆਂ वैल्यूज़ वगैरह डिवेलप करनी वो टीचर ते भी ज़्यादा डिपेंड करदियां ने। सो दोस्तों सो यदा ऑप्शन आ जाऊगा अपना ऑप्शन डी। नैक्सट क्वेश्चन देखते हैं।
ਗੁੱਡ ਰੀਡਿੰਗ ਏਮਸ ਐਟ ਡਿਵੈਲਪਿੰਗ, ਜੇ ਆਪਾਂ ਗੁੱਡ ਰੀਡਿੰਗ ਦੀ ਗੱਲ ਕਰੀਏ ਦੋਸਤੋ, ਜੇ ਆਪਾਂ ਗੁੱਡ ਬੁੱਕ ਵਗੈਰਾ ਕੋਈ ਪੜ੍ਹਦੇ ਆ, ਰੀਡਿੰਗ ਦਾ ਮਤਲਬ ਇਹ ਹੈ ਕਿ ਪੜ੍ਹਨਾ, ਜੇ ਕੋਈ ਬੁੱਕ ਵਗੈਰਾ ਪੜ੍ਹਦੇ ਆ ਆਪਾਂ ਗੁੱਡ, ਸੋ ਦੋਸਤੋ ਉਹਦਾ ਏਮ ਕੀ ਹੋਣਾ ਚਾਹੀਦਾ, ਕਿਸ ਚੀਜ਼ ਨੂੰ ਜ਼ਿਆਦਾ ਡਿਵੈਲਪ ਕਰੇ ਉਹ, ਅੰਡਰਸਟੈਂਡਿੰਗ, ਆਪਣੀ ਅੰਡਰਸਟੈਂਡਿੰਗ ਪਾਵਰ ਨੂੰ ਜ਼ਿਆਦਾ ਵਧਾਏ, ਜਾਂ ਪ੍ਰੋਨਾਂਸੀਏਸ਼ਨ ਜਾਂ ਸੈਂਸਿਟੀਵਿਟੀ, ਜਾਂ ਇਨਕਰੀਜ਼ ਦੀਆਂ ਫੈਕਚੁਅਲ ਨੌਲੇਜ, ਜਾਂ ਆਪਣੀ ਫੈਕਚੁਅਲ ਜੋ ਐਕਸਟਰਾ ਨੌਲੇਜ ਹੁੰਦੀ ਆ ਉਸ ਨੂੰ ਜ਼ਿਆਦਾ ਇਨਕਰੀਜ਼ ਕਰੇ। ਜੋ ਇਸ ਦੇ ਵਿੱਚ ਸਹੀ ਆਂਸਰ ਹੋਗਾ ਗੁੱਡ ਬੁੱਕਸ ਦਾ ਜੋ ਕੰਮ ਹੁੰਦਾ ਦੋਸਤੋ, ਹੁੰਦਾ ਆਪਣਾ ਆਪਸ਼ਨ ਏ ਅੰਡਰਸਟੈਂਡਿੰਗ, ਜਿਹੜਾ ਆਪਣਾ ਅੰਡਰਸਟੈਂਡਿੰਗ ਲੈਵਲ ਨੂੰ ਵਧਾਵੇ ਉਸ ਨੂੰ ਆਪਾਂ ਗੁੱਡ ਬੁੱਕਸ ਕਹਿੰਦੇ ਆ, ਜਾਂ ਉਸ ਦਾ ਰੀਡਿੰਗ ਕਰਨ ਦਾ ਇੱਕ ਏਮ ਹੁੰਦਾ ਗਾ। ਨੈਕਸਟ ਕੁਐਸਚਨ ਦੇਖਦੇ ਹਾਂ, ਵਿਚ ਆਫ ਦਾ ਫੋਲੋਇੰਗ ਇਜ਼ ਨਾਟ ਰਿਲੇਟਿਡ ਟੂ ਦਾ ਐਜੂਕੇਸ਼ਨਲ ਅਚੀਵਮੈਂਟ, ਇਹਨਾਂ ਦੇ ਵਿੱਚੋਂ ਕਿਹੜੀ ਇਹੋ ਜਿਹੀ ਟਰਮ ਆ ਜਿਹੜੀ ਕਿ ਐਜੂਕੇਸ਼ਨ ਅਚੀਵਮੈਂਟ ਦੇ ਨਾਲ ਰਿਲੇਟ ਨਹੀਂ ਹੈਗੀ। ਆਪਸ਼ਨ ਦੇਖ ਲੈਂਦੇ ਕੀ ਆਪਣੇ ਕੋਲੇ, ਸੈਲਫ ਲਰਨਿੰਗ ਇਹ ਹੈਗੀ ਹੈ ਐਜੂਕੇਸ਼ਨ ਨਾਲ ਰਿਲੇਟ, ਸੋ ਪ੍ਰੈਕਟਿਸ ਜੋ ਐਗਜ਼ਾਮ ਵਗੈਰਾ ਹੁੰਦੇ ਉਹ ਆਪਣੇ ਪ੍ਰੈਕਟਿਸ ਹੀ ਕਰਾਉਂਦੇ, ਉਸ ਤਰ੍ਹਾਂ ਐਕਸਪੀਰੀਅੰਸਿਸ ਵੀ ਆਪਾਂ ਦੇਖਣ ਨੂੰ ਮਿਲਦੇ ਹੈਗੇ ਆਪਾਂ ਨੂੰ ਸਕੂਲ ਦੇ ਵਿੱਚ। ਜੋ ਹੈਰੀਡਿਟੀ ਇਹ ਇੱਕ ਬਾਇਓਲੋਜੀਕਲ ਟਰਮ ਆ ਗਈ, ਸੋ ਦੋਸਤੋ ਇਹ ਐਜੂਕੇਸ਼ਨਲ ਅਚੀਵਮੈਂਟ ਦੇ ਨਾਲ ਰਿਲੇਟਡ ਨਹੀਂ ਹੋਗੀ। ਜੋ ਆਪਣਾ ਆਪਸ਼ਨ ਆ ਜਾਊਗਾ ਉਹ ਆ ਜਾਊਗਾ ਆਪਸ਼ਨ ਏ ਇਜ਼ ਰਾਈਟ ਆਂਸਰ। ਜੋ ਹੈਰੀਡਿਟੀ ਹੈ ਇਹ ਐਵੋਲਿਊਸ਼ਨ ਹੋ ਗਿਆ, ਜੋ ਇੱਕ ਚਾਈਲਡ ਦੇ ਵਿੱਚ ਜੋ ਉਹਦੇ ਕਰੈਕਟਰਿਸਟਿਕਸ ਹੁੰਦੇ ਨੇ, ਚਾਹੇ ਉਹਦੀਆਂ ਅੱਖਾਂ ਦੇ ਕਲਰ ਦੀ ਗੱਲ ਕਰੀਏ ਜਾਂ ਆਪਾਂ ਕੋਈ ਉਹਦੀ ਫੇਸ ਕੱਟ ਵਗੈਰਾ ਦੀ ਗੱਲ ਕਰੀਏ, ਸੋ ਦੋਸਤੋ ਉਹ ਜਿਹੜਾ ਹੁੰਦਾ ਉਹ ਹੈਰੀਡਿਟੀ ਕਰੈਕਟਰ ਹੀ ਸ਼ੋਅ ਕਰਦੇ ਨੇ ਇੱਕ ਚਾਈਲਡ ਦੇ ਵਿੱਚ ਜਿਹੜੇ ਕਿ ਉਸ ਨੂੰ ਪੇਰੈਂਟਸ ਤੋਂ ਮਿਲਦੇ ਆ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਸੈਂਟਰਲ ਸਪਾਂਸਰਡ ਸਕੀਮ ਆਫ integrated education for disabled children aim to provide the education opportunities to the children with the disabilities। ਜੇ ਆਪਾਂ ਗੱਲ ਕਰੀਏ ਕੋਈ ਇੱਕ ਚਿਲਡਰਨ ਆ ਉਹ ਡਿਸੇਬਲ ਆ, ਸੋ ਦੋਸਤੋ ਉਸ ਨੂੰ ਇੱਕ ਸਕੀਮ ਵਗੈਰਾ ਸੈਂਟਰ ਵੱਲੋਂ ਪ੍ਰੋਵਾਈਡ ਕਰਾਈ ਜਾਂਦੀ। ਸੋ ਦੋਸਤੋ ਉਹ ਕਿਸ ਤਰ੍ਹਾਂ ਦੇ ਸਕੂਲ ਦੇ ਵਿੱਚ ਪ੍ਰੋਵਾਈਡ ਕਰਾਈ ਜਾਂਦੀ ਆ, ਉਹ ਰੈਗੂਲਰ ਸਕੂਲ ਦੇ ਵਿੱਚ ਪ੍ਰੋਵਾਈਡ ਕਰਾਈ ਜਾਂਦੀ ਹੈ, ਜੋ ਸਪੈਸ਼ਲ ਸਕੂਲ ਹੁੰਦੇ ਉਹਨਾਂ ਦੇ ਵਿੱਚ, ਜਾਂ ਓਪਨ ਸਕੂਲ, ਜਾਂ ਬਲਾਈਂਡ ਰੇਫ ਐਸੋਸੀਏਸ਼ਨ ਸਕੂਲਸ। ਦੋਸਤੋ ਜਿਹੜੇ ਤਿੰਨੇ ਸਕੂਲਸ ਨੇ ਇਹ ਸਿਰਫ ਉਹਨਾਂ ਲਈ ਹੀ ਹੁੰਦੇ ਨੇ ਜਿਹੜੇ ਕਿ ਡਿਸੇਬਲਡ ਆ, ਜੋ ਕਿ ਥੋੜ੍ਹੇ ਜਿਹੇ ਜ਼ਿਆਦਾ ਡਿਸੇਬਲ ਆ, ਬਟ ਜਿਹੜੇ ਰੈਗੂਲਰ ਸਕੂਲ ਆ ਉਹਨਾਂ ਦੇ ਵਿੱਚ ਇੱਕ ਸਪੈਸ਼ਲ ਸਕੀਮਸ ਵਗੈਰਾ ਚਲਾਈ ਜਾਂਦੀਆਂ ਸੈਂਟਰ ਦੁਆਰਾ, ਤਾਂ ਕਿ ਜੋ ਕੁਝ ਸਟੂਡੈਂਟ ਇੰਨੇ ਵੀ ਫਿਜ਼ੀਕਲ ਡਿਸੇਬਲਡ ਨਹੀਂ ਹੈਗੇ ਬਟ ਦੇ ਕੈਨ ਵੀ ਸਿਟ ਵਿਦ ਦ ਨਾਰਮਲ ਸਟੂਡੈਂਟ। ਸੋ ਦੋਸਤੋ ਰੈਗੂਲਰ ਸਕੂਲ ਹੁੰਦੇ ਆ, ਇਹਦਾ ਆਂਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖਦੇ ਹਾਂ, ਵਿਚ ਆਫ ਦਾ ਫੋਲੋਇੰਗ ਇਜ਼ ਨਾਟ ਏ ਸਾਈਨ ਆਫ ਰੀਡਿੰਗ ਡਿਫੀਕਲਟੀ ਅਮੰਗ ਦ ਯੰਗ ਲਰਨਰਸ, ਡਿਫੀਕਲਟੀ ਇਨ। ਜਿਸ ਕੁਐਸਚਨ ਬਾਰੇ ਦੋਸਤੋ ਗੱਲ ਕਰੀਏ ਤਾਂ ਸਿਰਫ ਇਸ ਕੁਐਸਚਨ ਦੇ ਵਿੱਚ ਸਿਰਫ ਇੱਕ ਹੀ ਚੀਜ਼ ਬਾਰੇ ਆਖਣ ਨੇ, ਰੀਡਿੰਗ ਡਿਫੀਕਲਟੀ। ਇਹਦੇ ਵਿੱਚ ਹੋਰ ਕੋਈ ਐਕਸਟਰਾ ਜਿਹੜੀ ਆਪਣੀ ਸਟੱਡੀ ਦੀ ਗੱਲ ਨਹੀਂ ਕੀਤੀ, ਸਿਰਫ ਰੀਡਿੰਗ ਦੀ ਕੀਤੀ ਹੈ। ਸੋ ਦੋਸਤੋ ਰੀਡਿੰਗ ਬਾਰੇ ਕੀ ਆਪਣੇ ਕੋਲ ਜ਼ਰੂਰੀ ਹੋਣਾ ਚਾਹੀਦਾ, ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਹੈ, ਤੇ ਲੈਟਰ ਐਂਡ ਦਾ ਵਰਡ ਰਿਕੋਗਨਾਈਜੇਸ਼ਨ, ਜੋ ਲੈਟਰ ਜਾਂ ਵਰਡ ਵਗੈਰਾ ਹੁੰਦਾ ਉਹਨੂੰ ਰਿਕੋਗਨਾਈਜ਼ ਕਰਨਾ ਚੰਗੀ ਤਰ੍ਹਾਂ, ਉਹਨਾਂ ਦੀ ਪ੍ਰੋਨਾਂਸੀਏਸ਼ਨ ਸਹੀ ਕਰਨੀ। ਸੋ ਦੋਸਤੋ ਇਹ ਤਾਂ ਆਪਣਾ ਆਪਸ਼ਨ ਸਹੀ ਹੋਊਗਾ, ਇਹ ਤਾਂ ਜ਼ਰੂਰੀ ਹੈ ਇੱਕ ਰੀਡਿੰਗ ਲਈ। ਸੋ ਦੋਸਤੋ ਆਪਸ਼ਨ ਦੇਖ ਲੈਂਦੇ ਹਾਂ, ਸੈਕਿੰਡ ਕੀ ਕਹਿੰਦੇ ਆ, ਰੀਡਿੰਗ ਸਪੀਡ ਐਂਡ ਫਲੂਐਂਸੀ, ਜਿਹੜੀ ਸਪੀਡ ਹੁੰਦੀ ਹੈਗੀ ਆਪਣੀ ਪੜ੍ਹਨ ਦੀ, ਜਾਂ ਫਲੂਐਂਸੀ ਵਰਡ ਨੂੰ ਸਪੀਕ ਕਰਨ ਦੀ, ਫਲੂਐਂਸੀ ਹੁੰਦੀ ਹੈਗੀ ਬੋਲਣ ਦੀ, ਜੋ ਆਪਣੀ ਸਪੀਡ ਹੁੰਦੀ ਹੈ। ਸੋ ਦੋਸਤੋ ਉਹ ਹੋਣੀ ਚਾਹੀਦੀ ਹੈ ਜ਼ਰੂਰ। ਜੋ ਉਸ ਤੋਂ ਬਾਅਦ ਸੀ ਆਪਸ਼ਨ ਕੀ, ਅੰਡਰਸਟੈਂਡਿੰਗ ਦਾ ਵਰਡਸ ਐਂਡ ਆਈਡੀਆ। ਜੇ ਇੱਥੇ ਸਿਰਫ ਰੀਡਿੰਗ ਦੀ ਗੱਲ ਹੋ ਰਹੀ ਹੈ ਦੋਸਤੋ, ਜੋ ਆਪਸ਼ਨ ਸੀ ਹੈ ਇਜ਼ ਨਾਟ ਇੰਪੋਰਟੈਂਟ ਇਨ ਰੀਡਿੰਗ। ਜੋ ਅੰਡਰਸਟੈਂਡਿੰਗ ਦਾ ਵਰਡ ਐਂਡ ਆਈਡੀਆ ਜੋ ਉਹ ਪੜ੍ਹ ਰਿਹਾ ਹੈਗਾ ਉਸ ਨੂੰ ਜ਼ਰੂਰੀ ਨਹੀਂ ਕਿ ਉਹ ਉਹਨੂੰ ਅੰਡਰਸਟੈਂਡ ਹੀ ਕਰੇ। ਸੋ ਦੋਸਤੋ ਆਪਸ਼ਨ ਡੀ ਕੀ ਹੈ, ਸਪੈਲਿੰਗ ਕੰਸਿਸਟੈਂਸੀ, ਜੋ ਸਪੈਲਿੰਗ ਆ ਉਹਨੂੰ ਲਗਾਤਾਰ ਬੋਲਦੇ ਰਹਿਣਾ। ਸੋ ਦੋਸਤੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਕਿ ਇਸ ਨੂੰ ਧਿਆਨ ਦਿਆ ਕਰੋ ਕੁਐਸਚਨ, ਜਿਵੇਂ ਇਹਨਾਂ ਨੇ ਥੋੜਾ ਟਿਪੀਕਲ ਕੁਐਸਚਨ ਬਣਾਤੇ ਸਿਰਫ ਰੀਡਿੰਗ ਡਿਫੀਕਲਟੀ ਅਮੰਗ, ਇਤਨੇ ਰੀਡਿੰਗ ਦੀ ਡਿਫੀਕਲਟੀ, ਇਹਦਾ ਜੋ ਆਂਸਰ ਆ ਜਾਊਗਾ ਉਹ ਆ ਜਾਊਗਾ ਆਪਣਾ ਅੰਡਰਸਟੈਂਡਿੰਗ ਵਰਡ ਐਂਡ ਆਈਡੀਆ, ਆਪਸ਼ਨ ਸੀ ਇਜ਼ ਰਾਈਟ ਆਂਸਰ। ਨੈਕਸਟ ਕੁਐਸਚਨ ਦੇਖਦੇ ਹਾਂ, ਦ ਸਟੇਟਮੈਂਟ ਮੈਨ ਆਰ ਜਰਨਲੀ ਮੋਰ ਇੰਟੈਲੀਜੈਂਟ ਦੈਨ ਵੂਮੈਨ, ਜਿਹੜੀ ਸਟੇਟਮੈਂਟ ਹੈਗੀ ਮੈਨ ਜਰਨਲੀ ਜਿਹੜੇ ਵੂਮੈਨ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੁੰਦੇ ਹੈਗੇ। ਸੋ ਦੋਸਤੋ ਇਹ ਕੀ ਹੈ, ਟਰੂ ਆ, ਮੇ ਬੀ ਟਰੂ ਆ, ਸੋ ਜਾਂ ਸ਼ੋ ਜੈਂਡਰ ਬਿਆਸ, ਜਾਂ ਇਜ਼ ਦਾ ਟਰੂ ਫॉर ਡਿਫਰੈਂਟ ਡੋਮੇਨਸ ਆਫ ਇੰਟੈਲੀਜੈਂਸ। ਜੋ ਦਾ ਸਹੀ ਆਂਸਰ ਹੋਗਾ ਦੋਸਤੋ ਉਹ ਹੋਊਗਾ ਆਪਣਾ ਆਪਸ਼ਨ ਸੀ, ਇਹ ਜੈਂਡਰ ਬਿਆਸ ਆ, ਮਤਲਬ ਇੱਕ ਜੈਂਡਰ ਦੇ ਵਿੱਚ ਫੀਮੇਲ ਤੇ ਮੇਲ ਦੇ ਵਿੱਚ ਇਹ ਭੇਦਭਾਵ ਕਰਦਾ ਗਾ। ਸੋ ਦੋਸਤੋ ਇਹ ਸਟੇਟਮੈਂਟ ਇਹ ਕਹਿ ਰਹੀ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਅੰਡਰਸਟੈਂਡਿੰਗ ਦਾ ਪ੍ਰਿੰਸੀਪਲ ਆਫ ਡਿਵੈਲਪਮੈਂਟ ਆਫ ਚਾਈਲਡ ਹੈਲਪ ਏ ਟੀਚਰ ਇਨ। ਜੇ ਆਪਾਂ ਇੱਕ ਚਾਈਲਡ ਦੇ ਜੋ ਡਿਵੈਲਪਮੈਂਟ ਦੀ ਗੱਲ ਕਰੀਏ, ਸੋ ਦੋਸਤੋ ਇਹਨਾਂ ਦੇ ਜੋ ਪ੍ਰਿੰਸੀਪਲਸ ਹੁੰਦੇ ਨੇ, ਕਿਸ ਤਰ੍ਹਾਂ ਡਿਵੈਲਪਮੈਂਟ ਹੁੰਦੀ ਹੈ ਇੱਕ ਚਾਈਲਡ ਦੀ, ਉਸ ਨੂੰ ਸਮਝਣਾ, ਅੰਡਰਸਟੈਂਡ ਕਰਨਾ ਇੱਕ ਟੀਚਰ ਲਈ ਕਿਉਂ ਜ਼ਰੂਰੀ ਹੈ। ਸੋ ਦੋਸਤੋ ਆਪਸ਼ਨ ਦੇਖ ਲੈਂਦੇ ਨੇ ਆਪਣੇ ਕੀ ਦਿੱਤਾ ਇਹਨਾਂ ਨੇ, ਦ ਆਇਡੈਂਟੀਫਾਈ ਦਾ ਸੋਸ਼ਲ ਸਟੇਟਸ ਆਫ ਲਰਨ, ਜਿਹੜਾ ਸੋਸ਼ਲ ਜਾਂ ਸਮਾਜਿਕ ਸਟੇਟਸ ਹੁੰਦਾ ਲਰਨ ਦਾ, ਉਸ ਨੂੰ ਚੰਗੀ ਤਰ੍ਹਾਂ ਲਰਨ ਕਰ ਸਕਦਾ ਗਾ ਇੱਕ ਟੀਚਰ। ਜਾਂ ਆਇਡੈਂਟੀਫਾਈ ਦਾ ਇਕਨੋਮਿਕਲ ਬੈਕਗਰਾਊਂਡ, ਜਾਂ ਇਕਨੋਮਿਕਲ ਬੈਕਗਰਾਊਂਡ ਜਿਹੜਾ ਹੁੰਦਾ ਗਾ ਵੀ ਕਿੰਨਾ ਕੁ ਇਕਨੋਮਿਕਲ ਬੈਕਗਰਾਊਂਡ ਤੋਂ ਸਟਰੋਂਗ ਆ ਸਟੂਡੈਂਟ ਜਾਂ ਲਰਨਰ, ਇਹ ਹੈਲਪ ਕਰਦਾ ਟੀਚਰ ਦੀ। ਜਾਂ ਰਿਕੋਗਨਾਈਜ਼ਿੰਗ ਬਾਏ ਦਾ ਲਰਨ ਔਰ ਟੂ ਬੀ ਏ ਟੌਟ, ਜਾਂ ਕਿਸ ਤਰ੍ਹਾਂ ਦੀ ਬੋਲ ਚਾਲ ਆ ਉਹਦੀ, ਜਾਂ ਇਫੈਕਟਿਵਲੀ ਕੈਟਰਿੰਗ ਟੂ ਦਾ ਡਿਫਰੈਂਟ ਲਰਨਿੰਗ ਸਟਾਈਲ ਆਫ ਏ ਲਰਨਿੰਗ, ਜਿਹਦਾ ਆਪਸ਼ਨ ਡੀ ਹੋਊਗਾ ਇਹ ਆਪਣਾ ਰਾਈਟ ਆਂਸਰ ਹੋਊਗਾ। ਇੱਕ ਜਿਹੜਾ ਟੀਚਰ ਨੂੰ ਅੰਡਰਸਟੈਂਡਿੰਗ ਦਾ ਪ੍ਰਿੰਸੀਪਲ ਡਿਵੈਲਪਮੈਂਟ ਆਫ ਏ ਚਾਈਲਡ ਸਮਝਣ 'ਚ ਜੋ ਹੈਲਪ ਕਰਦਾ ਦੋਸਤੋ ਉਹ ਆਪਸ਼ਨ ਡੀ ਆ। ਇਸ ਨਾਲ ਕਿ ਜੋ ਟੀਚਰ ਹੁੰਦਾ ਗਾ ਉਹ ਇਫੈਕਟਿਵਲੀ
ਇੱਕ ਟੀਚ ਕਰ ਸਕਦਾ ਲਰਨਰ ਨੂੰ ਇੱਕ ਆਪਣੀ ਲਰਨਿੰਗ ਸਟਾਈਲ ਨੂੰ ਡਿਫਰੈਂਟ ਤਰੀਕਿਆਂ ਨਾਲ ਆਪਣੀ ਲਰਨਿੰਗ ਸਟਾਈਲ ਨੂੰ ਬਦਲ ਕੇ, ਤਾਂ ਕਿ ਹਰੇਕ ਲਰਨਰ ਲਈ ਇਹ ਇੱਕ ਹੋਮੋਜੀਨੀਅਸ ਕਲਾਸ ਦੇ ਵਿੱਚ ਇਨਵਾਇਰਨਮੈਂਟ ਬਣਾ ਸਕੇ ਤੇ ਲਰਨਰ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਸਕੇ। Krishna took her class for a field trip, and after coming back, they discussed the trip with her student. It may be noted as, ਸੋ ਦੋਸਤੋ ਇਹ ਗੱਲ ਕਰੀਏ ਕ੍ਰਿਸ਼ਨਾ, ਇੱਥੇ ਇੱਕ ਟੀਚਰ ਦਾ ਨਾਮ ਆ, ਸੋ ਟੀਚਰ ਸੀ ਕ੍ਰਿਸ਼ਨਾ ਨਾਮ ਦੀ, ਉਹ ਆਪਣੀ ਜੋ ਕਲਾਸ ਨੂੰ ਸੀ ਟ੍ਰਿਪ ਤੇ ਲੈ ਕੇ ਗਈ। ਸੋ ਦੋਸਤੋ ਟ੍ਰਿਪ ਤੋਂ ਆਉਣ ਤੋਂ ਬਾਅਦ ਉਹ ਉਸ ਟ੍ਰਿਪ ਬਾਰੇ ਡਿਸਕਸ ਕਰਦੀ ਹੈ ਕਲਾਸ ਦੇ ਨਾਲ। ਸੋ ਦੋਸਤੋ ਇਸ ਤਰ੍ਹਾਂ ਦੇ ਜੋ ਗੱਲ ਹੈ, ਸੋ ਦੋਸਤੋ ਉਸਨੂੰ ਕੀ ਆਖਿਆ ਜਾਂਦਾ ਗਾ, ਉਹ ਹੈ ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਹੈ, ਅਸੈਸਮੈਂਟ ਆਫ ਲਰਨਿੰਗ, ਦਾ ਅਸੈਸਮੈਂਟ ਫॉर ਲਰਨਿੰਗ, ਜਾਂ ਲਰਨਿੰਗ ਫॉर ਅਸੈਸਮੈਂਟ, ਜਾਂ ਲਰਨਿੰਗ ਆਫ ਅਸੈਸਮੈਂਟ। ਇਹਦੇ ਜੋ ਸਹੀ ਗੱਲ ਹੋਊਗੀ ਸੋ ਦੋਸਤੋ ਉਹ ਹੋਊਗੀ ਆਪਣੀ ਆਪਸ਼ਨ ਏ। ਇਹਨੂੰ ਆਪਾਂ ਇਸ ਤਰ੍ਹਾਂ ਦੀ ਪ੍ਰਕਿਰਿਆ ਨੂੰ ਕੀ ਕਹਿ ਸਕਦੇ, ਉਹ ਕਹਿ ਸਕਦੇ ਹਾਂ ਅਸੈਸਮੈਂਟ ਆਫ ਲਰਨਿੰਗ। ਉਸ ਨੂੰ ਕੀ ਸਿੱਖਿਆ ਹੈ ਉਸ ਨੂੰ ਅਸੈਸ ਕਰਨਾ ਜਾਂ ਉਸ ਬਾਰੇ ਪਤਾ ਕਰਨਾ। ਜਿਹੜੇ ਸਟੂਡੈਂਟਾਂ ਨੂੰ ਲੈ ਕੇ ਗਈ ਸੀ ਕ੍ਰਿਸਟਨ, ਉਹ ਉੱਥੋਂ ਕੀ ਸਿੱਖਿਆ ਨੇ, ਜੋ ਆਪਣਾ ਆਪਸ਼ਨ ਏ ਆ ਉਹ ਰਾਈਟ ਆਂਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖਦੇ ਹਾਂ। Theory of learning which totally and only depend upon observable behavior is associated with theory of learning। ਜੋ ਇੱਕ ਆਪਾਂ ਥਿਊਰੀ ਦੀ ਗੱਲ ਕਰੀਏ ਜਿਹੜੀ ਕਿ ਸਿਰਫ ਆਬਜ਼ਰਵੇਬਲ ਬਿਹੇਵੀਅਰ ਨੂੰ ਹੀ ਆਬਜ਼ਰਵ ਕਰਦੀ ਹੈ, ਸੋ ਦੋਸਤੋ ਉਹ ਕਿਹੜੀ ਹੋਊਗੀ, ਬਿਹੇਵੀਅਰਿਸਟ। ਸੋ ਆਪਣਾ ਸੀ ਇਜ਼ ਰਾਈਟ ਆਂਸਰ ਹੈ, ਤਾਂ ਸਿੱਧੇ ਪਿਆ ਸੀ ਆਂਸਰ ਨੂੰ। ਸੋ ਦੋਸਤੋ ਨੈਕਸਟ ਕੁਐਸਚਨ ਦੇਖਦੇ ਹਾਂ। ਦ ਕ੍ਰੀਏਟਿਵ ਆਂਸਰ ਰਿਕੁਆਇਰ, ਇੱਕ ਆਪਾਂ ਕਦੋਂ ਕਹਿ ਸਕਦੇ ਹਾਂ ਕਿ ਇਹ ਆਂਸਰ ਕ੍ਰੀਏਟਿਵ ਆ। ਸੋ ਦੋਸਤੋ ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਕਿਹਾ, ਤਾਂ ਡਾਇਰੈਕਟ ਟੀਚਿੰਗ ਐਂਡ ਡਾਇਰੈਕਟ ਕੁਐਸਚਨਸ, ਕੰਟੈਂਟ ਬੇਸਡ ਕੁਐਸਚਨ, ਜਾਂ ਓਪਨ ਐਂਡਡ ਕੁਐਸਚਨ, ਇਹ ਹਾਈਲੀ ਡਿਸਿਪਲਿਨਡ ਕਲਾਸਰੂਮ। ਸੋ ਕ੍ਰੀਏਟਿਵ ਆਂਸਰਸ ਦਾ ਮਤਲਬ ਕੀ ਹੋਊਗਾ, ਇੱਕ ਓਪਨ ਐਂਡਡ ਕੁਐਸਚਨਸ। ਸੋ ਦੋਸਤੋ ਕ੍ਰੀਏਟਿਵ ਆਂਸਰ ਦਾ ਮਤਲਬ ਕੀ ਹੁੰਦਾ ਕਿ ਇੱਕ ਇਸ ਤਰ੍ਹਾਂ ਦਾ ਆਂਸਰ ਪ੍ਰੋਵਾਈਡ ਕਰਾਉਣਾ ਕਿ ਜਿਹੜਾ ਕਿ ਕੰਟੈਂਟ ਤੋਂ ਥੋੜ੍ਹਾ ਜਿਹਾ ਅਲੱਗ ਆ, ਬਟ ਉਹ ਕੰਟੈਂਟ ਦਾ ਜੋ ਮੇਨ ਪਾਰਟ ਹੈ ਜਾਂ ਬੋਡੀ ਆ ਉਸਨੂੰ ਚੇਂਜ ਨਹੀਂ ਕਰ ਰਿਹਾ। ਸੋ ਦੋਸਤੋ ਉਹ ਹੋਊਗਾ ਓਪਨ ਐਂਡਡ ਕੁਐਸਚਨਸ। ਨੈਕਸਟ ਕੁਐਸਚਨ ਦੇਖਦੇ ਹਾਂ। ਡਾਇਗਨੋਸਿਸ ਆਫ ਏ ਗੈਪ ਇਨ ਦ ਲਰਨਿੰਗ ਆਫ ਏ ਸਟੂਡੈਂਟ ਸ਼ੁੱਡ ਬੀ ਫੋਲੋਡ ਬਾਏ, ਜੇ ਆਪਾਂ ਡਾਇਗਨਾਈਜ਼ ਕਰਨਾ ਚਾਹੁੰਦੇ ਜਾਂ ਖਤਮ ਕਰਨਾ ਚਾਹੁੰਦੇ ਜਿਹੜਾ ਇੱਕ ਗੈਪ ਹੁੰਦਾ ਗਾ ਕਿਸੇ ਸਟੂਡੈਂਟ ਦੀ ਲਰਨਿੰਗ ਦੇ ਵਿੱਚ, ਜੇ ਮੰਨ ਲਓ ਕੋਈ ਸਟੂਡੈਂਟ ਹੈਗਾ ਉਹ ਕਾਫੀ ਸਮੇਂ ਦੇ ਵਿੱਚ ਸਕੂਲ ਦੇ ਵਿੱਚੋਂ ਐਬਸੈਂਟ ਰਹਿ ਰਿਹਾ, ਸੋ ਤੁਸੀਂ ਇਸ ਤਰ੍ਹਾਂ ਦੇ ਗੈਪ ਨੂੰ ਫਿਲ ਕਰਨ ਲਈ ਕੀ ਕਰਨਾ ਚਾਹੀਦਾ ਹੈਗਾ, ਐਪਰੀਸ਼ੀਏਟ ਰੈਮੀਡੀਜ਼ ਮੇਜ਼ਰਸ ਕਰਨਾ ਚਾਹੀਦਾ, ਜਾਂ ਅਟੈਂਸਿਵ ਡਰਿਲ ਐਂਡ ਪ੍ਰੈਕਟਿਸ, ਜਾਂ ਸਿਸਟਮੈਟਿਕ ਰਿਵੀਜ਼ਨ ਫॉर ਆਲ ਲੈਸਨਸ। ਸੋ ਦੋਸਤੋ ਸੀ ਵੀ ਹੋ ਸਕਦਾ ਇਹਦਾ ਆਪਸ਼ਨ, ਜਾਂ ਰਿਪੋਰਟਿੰਗ ਦਾ ਫਾਈਂਡਿੰਗ ਟੂ ਦ ਲਰਨਰ ਐਂਡ ਪੇਰੈਂਟਸ। ਤੇ ਦੋਸਤੋ ਇਹਦਾ ਜਿਹੜਾ ਸਹੀ ਆਂਸਰ ਹੋਊਗਾ ਉਹ ਹੋਊਗਾ ਜਿਹੜਾ ਮੋਰ ਵੇਟੇਜ ਵਾਲਾ ਹੋਊਗਾ, ਉਹ ਐਪਰੀਸ਼ੀਏਟ ਰੈਮੀਡੀਅਲ ਮੇਜਰਸ। ਜੋ ਉਸ ਨੇ ਜੋ ਕਿੰਨਾ ਕੁ ਲੋਸ ਕੀਤਾ ਦੋਸਤੋ, ਉਸ ਤਰ੍ਹਾਂ ਨੂੰ ਜਿੰਨਾ ਉਹਨੇ ਲੋਸ ਕੀਤਾ ਇਸ ਗੈਪ ਦੇ ਵਿੱਚ, ਉਸ ਨੂੰ ਪਹਿਲਾਂ ਮੇਜ਼ਰ ਕਰਨਾ ਅਤੇ ਉਸ ਨੂੰ ਫਿਰ ਪੜ੍ਹਨ ਲਈ ਅੱਗੇ ਤਿਆਰ ਕਰਨਾ। ਸੋ ਦੋਸਤੋ ਇਹਦੇ ਵਿੱਚ ਸੀ ਆਪਸ਼ਨ ਹੈ, ਇਹ ਵੀ ਹੋ ਸਕਦਾ, ਬਟ ਜਿਹੜਾ ਸਿਸਟਮੈਟਿਕ ਰਿਵੀਜ਼ਨ ਫॉर ਆਲ ਲੈਸਨ, ਜਾਂ ਆਲ ਲੈਸਨ ਆਪਾਂ ਨਹੀਂ ਪੜ੍ਹਾ ਸਕਦੇ ਕਿਉਂਕਿ ਉਹਨਾਂ ਨੇ ਸਿਰਫ ਗੈਪ ਦੀ ਗੱਲ ਕੀਤੀ ਹੈ। ਸੋ ਦੋਸਤੋ ਉਸ ਨੂੰ ਇੱਦਾਂ ਨਹੀਂ ਕਿ ਉਹਦੇ ਵਿੱਚ ਪੂਰਾ ਫੁੱਲੀ ਗੈਪ ਦੀ ਇੱਥੇ ਗੱਲ ਹੋ ਰਹੀ ਹੈਗੀ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਵਿਚ ਆਫ ਦਾ ਫੋਲੋਇੰਗ ਸਟੇਟਮੈਂਟ ਕੈਨ ਨਾਟ ਬੀ ਕੰਸੀਡਰ ਐਜ਼ ਏ ਫੀਚਰ ਆਫ ਲਰਨਿੰਗ, ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਲਰਨਿੰਗ ਦਾ ਫੀਚਰ ਨਹੀਂ ਹੈਗੀ, ਕਿਹਨੂੰ ਆਪਾਂ ਲਰਨਿੰਗ ਨਹੀਂ ਕਹਿ ਸਕਦੇ। ਲਰਨਿੰਗ ਇਜ਼ ਅ ਪ੍ਰੋਸੈਸ ਦੈਟ ਮੀਡੀਏਟ ਬਿਹੇਵੀਅਰ, ਸੋ ਲਰਨਿੰਗ ਇਜ਼ ਸਮਥਿੰਗ ਦੈਟ ਅਕਰਸ ਐਜ਼ ਏ ਰਿਜ਼ਲਟ ਆਫ ਸਰਟਨ ਐਕਸਪੀਰੀਐਂਸਿਸ, ਸਟੱਡੀ ਆਫ ਬਿਹੇਵੀਅਰ ਇਜ਼ ਏ ਲਰਨਿੰਗ, ਠੀਕ ਹੈ, ਜਾਂ ਅਨਲਰਨਿੰਗ ਇਜ਼ ਆਲਸੋ ਏ ਪਾਰਟ ਆਫ ਲਰਨਿੰਗ। ਇੱਥੇ ਜੋ ਆਪਣਾ ਸੀ ਆਂਸਰ ਹੈ ਦੋਸਤੋ, ਸੀ ਆਪਸ਼ਨ ਹੈ ਇਹ ਰਾਈਟ ਆਂਸਰ ਹੈ। ਜੋ ਸਟੱਡੀ ਆਫ ਬਿਹੇਵੀਅਰ ਇਜ਼ ਏ ਲਰਨਿੰਗ ਇਜ਼ ਨਾਟ ਏ ਫੀਚਰ ਆਫ ਲਰਨਿੰਗ। ਸੋ ਦੋਸਤੋ ਉਹਨਾਂ ਨੇ ਕੈਨ ਨਾਟ ਪੁੱਛਿਆ ਸੀ, ਜਿਹੜਾ ਹੋ ਨਹੀਂ ਸਕਦਾ, ਸੋ ਦੋਸਤੋ ਉਹ ਹੈ ਸਟੱਡੀ ਆਫ ਬਿਹੇਵੀਅਰ। ਜੋ ਤਿੰਨੇ ਆਪਸ਼ਨ ਨੇ ਏ, ਬੀ ਅਤੇ ਸੀ, ਡੀ, ਉਹ ਸਹੀ ਆਂਸਰ ਨੇ। ਸੋ ਦੋਸਤੋ ਨੈਕਸਟ ਕੁਐਸਚਨ ਦੇਖਦੇ ਹਾਂ। ਸੈਲਫ ਰੈਗੂਲੇਸ਼ਨ ਆਫ ਏ ਲਰਨਰ ਰੈਫਰ ਟੂ, ਜੇ ਆਪਾਂ ਸੈਲਫ ਰੈਗੂਲੇਸ਼ਨ ਦੀ ਗੱਲ ਕਰੀਏ ਸੀਗਾ ਆਫ ਏ ਲਰਨਰ, ਇੱਕ ਜਿਹੜਾ ਲਰਨਰ ਆ ਉਹ ਸਿਰਫ ਆਪਣੇ ਆਪ ਨੂੰ ਰੈਗੂਲੇਟ ਕਰ ਰਿਹਾ, ਆਪਣੇ ਆਪ ਹੀ ਸਿੱਖ ਰਿਹਾ। ਦੋਸਤੋ ਇਸ ਤਰ੍ਹਾਂ ਦੀ ਜੋ ਸੈਲਫ ਰੈਗੂਲੇਸ਼ਨ ਕਿਸ ਤਰ੍ਹਾਂ ਨੂੰ ਰੈਫਰ ਕਰਦਾ, ਕੀ ਚੀਜ਼ ਇਹਨਾਂ ਆਪਸ਼ਨ ਦੇ ਵਿੱਚੋਂ ਸਹੀ ਹੋ ਸਕਦੀ ਆ। ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਦਿੱਤੇ ਨੇ। their ability to monitor their own learning, the creating regulation for student behaviors, rule and regulation made by the student body, ਜਾਂ self discipline and control। ਇਹਨਾਂ ਦੇ ਵਿੱਚ ਜਿਹੜਾ ਸਹੀ ਆਂਸਰ ਹੋਊਗਾ ਦੋਸਤੋ ਉਹ ਹੋਊਗਾ ਆਪਣਾ ਆਪਸ਼ਨ ਏ। ਜਿਹੜਾ ਆਪਸ਼ਨ ਏ ਹੋਊਗਾ ਉਹ ਹੋਊਗਾ ਰਾਈਟ ਆਂਸਰ। देयर एबिलिटी टू ਮੋਨੀਟਰ देयर ऑन ਲਰਨਿੰਗ, ਉਹ ਆਪਣੇ ਆਪ ਦੀ ਲਰਨਿੰਗ ਹੋਈ ਮੋਨੀਟਰ ਕਰਨ ਲੱਗ ਜਾਂਦਾ। ਸੋ ਦੋਸਤੋ ਇਹ ਕਿਸ ਦੇ ਟਰਮ ਨਾਲ ਰਿਲੇਟਡ ਆ, ਉਹ ਹੈ ਸੈਲਫ ਰੈਗੂਲੇਸ਼ਨ, ਆਪਣੇ ਆਪ ਨੂੰ ਰੈਗੂਲੇਟ ਕਰਨਾ। ਨੈਕਸਟ ਕੁਐਸਚਨ ਦੇਖਦੇ ਹਾਂ। ਵਿਚ ਆਫ ਦਾ ਫੋਲੋਇੰਗ ਡਜ਼ ਨਾਟ ਰਿਫਲੈਕਟ ਦ ਟੀਚਿੰਗ ਫॉर ਅੰਡਰਸਟੈਂਡਿੰਗ, ਇਹਨਾਂ ਦੇ ਵਿੱਚੋਂ ਕਿਹੜਾ ਰਿਫਲੈਕਟ ਨਹੀਂ ਕਰਦਾ ਟੀਚਿੰਗ ਫॉर ਅੰਡਰਸਟੈਂਡਿੰਗ ਲਈ। ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਨੇ ਦੋਸਤੋ। ਜੇ ਆਪਾਂ ਟੀਚਿੰਗ ਫॉर ਅੰਡਰਸਟੈਂਡਿੰਗ ਦੀ ਗੱਲ ਕਰੀਏ ਦੋਸਤੋ ਕੀ ਹੁੰਦਾ, ਸੋ ਟੀਚਿੰਗ ਫॉर ਅੰਡਰਸਟੈਂਡਿੰਗ ਸੋ ਦੋਸਤੋ ਉਹ ਚੀਜ਼ ਹੁੰਦੀ ਆ ਇਸ ਤਰ੍ਹਾਂ ਦੀ ਟੀਚਿੰਗ ਜਿਹਦੇ ਵਿੱਚ ਕਿ ਇੱਕ ਚਾਈਲਡ ਲਰਨਰ ਜਾਂ ਸਟੂਡੈਂਟ ਹੈ ਉਹ ਅੰਡਰਸਟੈਂਡ ਕਰਦਾ ਕੁਐਸਚਨਸ ਨੂੰ।
ਸੋ ਦੋਸਤੋ ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਨੇ। ਆਸਕ ਦ ਸਟੂਡੈਂਟ ਟੂ ਐਕਸਪਲੇਨ ਏ ਫਨੋਮੀਨਾ ਔਰ ਏ ਕੰਸੈਪਟ ਇਨ ਦਾ ਔਨ ਬਰਡਸ। ਇਹ ਬਿਲਕੁਲ ਹੈ। ਸੋ ਦੋਸਤੋ ਇਹਦੇ ਵਿੱਚ ਕੀ ਹੁੰਦਾ ਕਿ ਇੱਕ ਸਟੂਡੈਂਟ ਨੂੰ ਆਪਾਂ ਕਹਿ ਦਿੰਦੇ ਕਿ ਤੁਸੀਂ ਜਿਸ ਤਰ੍ਹਾਂ ਵੀ ਇਸ ਕੁਐਸਚਨ ਨੂੰ ਜਾਂ ਫਨੋਮੀਨਾ ਨੂੰ ਕੰਸੈਪਟ ਨੂੰ ਐਕਸਪਲੇਨ ਕਰਨਾ ਚਾਹੁੰਦਾ ਆਪਣੇ ਵਰਡ ਦੇ ਵਿੱਚ ਉਹ ਦੱਸ ਸਕਦੇ। ਦੋਸਤੋ ਇਹ ਅੰਡਰਸਟੈਂਡਿੰਗ ਪਾਵਰ ਵਧਾਉਂਦਾ ਸਟੂਡੈਂਟ ਦੀ, ਇਹ ਬਿਲਕੁਲ ਸਹੀ ਆਂਸਰ ਹੈ। ਦ ਟੀਚ ਅ ਸਟੂਡੈਂਟ ਟੂ ਪ੍ਰੋਵਾਈਡ ਦ ਐਗਜ਼ਾਮਪਲ ਟੂ ਇਲਿਸਟ੍ਰੇਟ ਹਾਓ ਦਾ ਲਾ ਵਰਕ। ਜਾਂ ਸਿਰਫ ਸਟੂਡੈਂਟ ਨੂੰ ਕੰਮ ਦੇਣਾ ਕਿ ਇੱਕ ਐਗਜ਼ਾਮਪਲ ਵਗੈਰਾ ਪ੍ਰੋਵਾਈਡ ਕਰਾਓ ਇਹ ਲਾ ਕਿਸ ਤਰ੍ਹਾਂ ਵਰਕ ਕਰਦਾ। ਸੋ ਦੋਸਤੋ ਇਹ ਵੀ ਬਿਲਕੁਲ ਅੰਡਰਸਟੈਂਡਿੰਗ ਪਾਵਰ ਵਧਾਉਂਦਾ ਇੱਕ ਸਟੂਡੈਂਟ ਦੀ। ਸੋ ਦ ਹੈਲਪ ਦ ਸਟੂਡੈਂਟ ਸੀ ਸਿਮਿਲਰਿਟੀ ਐਂਡ ਡਿਫਰੈਂਸਿਸ ਐਂਡ ਜਨਰੇਟ ਦ ਐਨਾਲੋਜੀ। ਜਾਂ ਟੀਚਰ ਦੁਆਰਾ ਸਟੂਡੈਂਟ ਦੀ ਹੈਲਪ ਕੀਤੀ ਜਾਵੇ ਕਿ ਉਹ ਸਿਮਿਲਰਿਟੀ ਤੇ ਡਿਫਰੈਂਸਿਸ ਬਾਰੇ ਦੱਸ ਸਕੇ। ਸੋ ਦੋਸਤੋ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਇਹ ਵੀ ਅੰਡਰਸਟੈਂਡਿੰਗ ਵਧਾਉਂਦੀ ਹੈ ਇੱਕ ਸਟੂਡੈਂਟ ਦੀ। ਸਿਮਿਲਰਿਟੀ ਦੇ ਵਿੱਚ ਡਿਫਰੈਂਸ਼ੀਏਸ਼ਨ ਕਰਨੀ ਜੋ ਆਪਣਾ ਆਪਸ਼ਨ ਡੀ ਹੋ ਜਾਊਗਾ ਇਜ਼ ਏ ਰਾਈਟ ਆਂਸਰ ਹੈ। ਇਹ ਜੋ ਹੁੰਦਾ ਇਹਦੇ ਵਿੱਚ ਕੀ ਆਖਿਆ ਨੇ ਮੈਮਰਾਈਜ਼ ਆਈਸੋਲੇਟਡ ਫੈਕਟ। ਸਿਰਫ ਇਹਦੇ ਵਿੱਚ ਆਈਸੋਲੇਟਡ ਫੈਕਟ ਨੂੰ ਹੀ ਦੱਸਿਆ ਗਿਆ ਕਿ ਸਿਰਫ ਇਹਨਾਂ ਨੂੰ ਮੈਮਰਾਈਜ਼ ਹੀ ਕਰੋ, ਕ੍ਰੈਮ ਕਰੋ ਚੀਜ਼ ਨੂੰ। ਸੋ ਦੋਸਤੋ ਆਪਣਾ ਡੀ ਆਂਸਰ ਹੋ ਜਾਊਗਾ, ਉਹ ਸਹੀ ਆਂਸਰ ਹੋ ਜਾਊਗਾ। ਇਹ ਜੋ ਡੀ ਆਂਸਰ ਹੈ ਇਹ ਟੀਚਿੰਗ ਫॉर ਅੰਡਰਸਟੈਂਡਿੰਗ ਨੂੰ ਰਿਫਲੈਕਟ ਨਹੀਂ ਕਰਦਾ। ਸੋ ਨੈਕਸਟ ਕੁਐਸਚਨ ਦੇਖਦੇ ਹਾਂ। ਹਿਊਮਨ ਡਿਵੈਲਪਮੈਂਟ ਇਜ਼ ਬੇਸਡ ਅਪॉन ਦ ਸਰਟਨ ਪ੍ਰਿੰਸੀਪਲਸ ਵਿਚ ਆਫ ਦ ਫੋਲੋਇੰਗ ਇਜ਼ ਨਾਟ ਏ ਪ੍ਰਿੰਸੀਪਲ ਆਫ ਹਿਊਮਨ ਡਿਵੈਲਪਮੈਂਟ। ਜਿਹੜਾ ਹਿਊਮਨ ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ ਇਹ ਇੱਕ ਕੁਝ ਖਾਸ ਪ੍ਰਿੰਸੀਪਲ ਤੇ ਹੀ ਡਿਪੈਂਡ ਕਰਦਾ ਹੈ। ਇਹਨਾਂ ਦੇ ਵਿੱਚੋਂ ਕਿਹੜਾ ਇਹ ਜਿਹਾ ਪ੍ਰਿੰਸੀਪਲ ਨਹੀਂ ਹੈਗਾ ਜਿਹੜਾ ਕਿ ਹਿਊਮਨ ਡਿਵੈਲਪਮੈਂਟ ਦੇ ਵਿੱਚ ਨਹੀਂ ਹੁੰਦਾ, ਜਿਹਨੂੰ ਆਪਾਂ ਹਿਊਮਨ ਡਿਵੈਲਪਮੈਂਟ ਬਾਰੇ ਨਹੀਂ ਕਹਿ ਸਕਦੇ। ਸੋ ਦੋਸਤੋ ਜੇ ਆਪਾਂ ਗੱਲ ਕਰੀਏ ਆਪਸ਼ਨ ਆਪਣੇ ਕੋਲ ਕੀ ਨੇ, ਕੰਟੀਨਿਊਟੀ, ਸੀਕੁਐਂਸ਼ਲੀ, ਜਰਨਲ ਟੂ ਸਪੈਸੀਫਿਕ ਜਾਂ ਰਿਵਰਸਿਬਲ। ਸੋ ਦੋਸਤੋ ਜੋ ਆਪਸ਼ਨ ਏ ਬੀ ਸੀ ਨੇ ਇਹ ਤਿੰਨੇ ਹੀ ਹਿਊਮਨ ਡਿਵੈਲਪਮੈਂਟ ਦੇ ਵਿੱਚ ਰਿਕੁਆਇਰਡ ਨੇ। ਬਟ ਜਿਹੜਾ ਡੀ ਹੈ ਰਿਵਰਸਿਬਲ, ਜੇ ਇੱਕ ਵਾਰੀ ਹਿਊਮਨ ਦੀ ਗਰੋਥ ਜਾਂ ਡਿਵੈਲਪਮੈਂਟ ਜਿਸ ਤਰ੍ਹਾਂ ਦੀ ਹੋ ਜਾਂਦੀ ਹੈ ਸੋ ਦੋਸਤੋ ਉਸ ਨੂੰ ਆਪਾਂ ਰਿਵਰਸ ਨਹੀਂ ਕਰ ਸਕਦੇ। ਸੋ ਦੋਸਤੋ ਇਹ ਹੈ ਜੋ ਨਾਟ ਏ ਪ੍ਰਿੰਸੀਪਲ ਆਫ ਹਿਊਮਨ ਡਿਵੈਲਪਮੈਂਟ। ਸੋ ਦੋਸਤੋ ਨੈਕਸਟ ਕੁਐਸਚਨ ਦੇਖਦੇ ਹਾਂ ਆਪਣੇ ਕੋਲ ਕੀ ਹੈ। ਤਾਂ ਮੇਨ ਪਰਪਸ ਆਫ ਅਸੈਸਮੈਂਟ ਸ਼ੁੱਡ ਬੀ। ਜੇ ਆਪਾਂ ਕੋਈ ਅਸੈਸਮੈਂਟ ਕਲਾਸ ਦੇ ਵਿੱਚ ਪ੍ਰੋਵਾਈਡ ਕਰਾਉਂਦੇ ਐਜ਼ ਏ ਟੀਚਰ ਸੋ ਉਸਦਾ ਮੇਨ ਪਰਪਸ ਕੀ ਹੋ ਸਕਦਾ ਗਾ। ਆਪਸ਼ਨ ਏ ਕੀ ਹੈ, ਟੂ ਪੁਆਇੰਟ ਆਊਟ ਦਾ ਐਰਰ ਆਫ ਏ ਲਰਨਰ। ਇੱਕ ਲਰਨਰ ਦੇ ਐਰਰ ਬਾਰੇ ਪਤਾ ਕਰਨਾ। ਸੋ ਟੂ ਮੇਜ਼ਰ ਦਾ ਅਚੀਵਮੈਂਟ ਆਫ ਏ ਲਰਨਰ, ਜਾਂ ਅਚੀਵਮੈਂਟ ਪਤਾ ਕਰਨੀ ਲਰਨਰ ਦੀ। ਜਾਂ ਟੂ ਡਿਸਾਈਡ ਇਫ ਏ ਸਟੂਡੈਂਟ ਸ਼ੁੱਡ ਬੀ ਪ੍ਰਮੋਟਡ ਟੂ ਦ ਨੈਕਸਟ ਲੈਵਲ ਕਲਾਸ। ਜਾਂ ਅਸੈਸਮੈਂਟ ਰਾਹੀਂ ਆਪਾਂ ਇਹ ਚੀਜ਼ ਪਤਾ ਕਰ ਸਕਦੇ ਹਾਂ ਕਿ ਇਹ ਨੈਕਸਟ ਲੈਵਲ ਕਲਾਸ ਦੇ ਵਿੱਚ ਜਾਣ ਲਈ ਤਿਆਰ ਆ ਜਾਂ ਨਹੀਂ। ਜਾਂ ਡਿਗੋਨਾਈਜ਼ ਦਾ ਰੈਮੇਡੀ ਗੈਪ ਇਨ ਲਰਨਿੰਗ। ਜਾਂ ਆਪਾਂ ਡਿਗਨਾਈਜ਼ ਕਰਨਾ ਪਤਾ ਕਰਨਾ ਤੇ ਰੈਮੇਡੀ ਗੈਪਸ ਇਨ ਲਰਨਿੰਗ। ਰੈਮੇਡੀ ਦਾ ਇੱਥੇ ਮਤਲਬ ਹੁੰਦਾ ਦੋਸਤੋ ਉਪਾਅ ਕਰਨਾ ਜਾਂ ਹੱਲ ਕਰਨਾ, ਵੀ ਆਪਾਂ ਕਿਸੇ ਵੀ ਲਰਨਿੰਗ ਗੈਪ ਦਾ ਉਪਾਅ ਜਾਂ ਇਲਾਜ ਕਰ ਸਕਦੇ ਹਾਂ। ਦੋਸਤੋ ਇਹਨਾਂ ਦੇ ਵਿੱਚ ਜੋ ਚਾਰੇ ਆਪਸ਼ਨ ਨੇ ਇਹ ਮਿਲਦੇ ਜਿਹੇ ਆਪਸ਼ਨ ਨੇ, ਬਟ ਇਹਨਾਂ ਦੇ ਵਿੱਚ ਜਿਹੜਾ ਮੋਡ ਵੇਟੇਜ ਵਾਲਾ ਆਪਣਾ ਆਂਸਰ ਆਊਗਾ। ਸੋ ਦੋਸਤੋ ਅਸੈਸਮੈਂਟ ਕਿਸ ਲਈ ਜ਼ਿਆਦਾ ਮੇਨ ਪਰਪਸ ਕੀ ਹੁੰਦਾ ਦੋਸਤੋ, ਇਹ ਸਾਰੀ ਵੈਸੇ ਤਾਂ ਪਰਪਸ ਜਿਹਨੇ ਤੋਂ ਡੀ ਆਂਸਰ ਹੋਊਗਾ ਉਹ ਹੋਊਗਾ ਸਹੀ ਆਂਸਰ। ਜੋ ਇੱਕ ਲਰਨਿੰਗ ਦੇ ਵਿੱਚ ਜੋ ਗੈਪ ਆ ਜਾਂਦਾ ਸੋ ਦੋਸਤੋ ਉਸ ਨੂੰ ਕਿਸ ਤਰ੍ਹਾਂ ਆਪਾਂ ਘੱਟ ਕਰ ਸਕਦੇ ਹਾਂ ਜਾਂ ਉਸਦਾ ਉਪਾਅ ਕਰ ਸਕਦੇ ਹਾਂ। ਦੋਸਤੋ ਇਹ ਜੋ ਆਪਸ਼ਨ ਡੀ ਹੋਊਗਾ ਇਹ ਮੇਨ ਪਰਪਸ ਹੁੰਦਾ ਅਸੈਸਮੈਂਟ ਲੈਣ ਦਾ। ਨੈਕਸਟ ਕੁਐਸਚਨ ਦੇਖਦੇ ਹਾਂ। ਚਾਈਲਡ ਲੇਬਰ ਪ੍ਰੋਹਿਬਿਸ਼ਨ ਐਕਟ 1986। ਜੇ ਆਪਾਂ ਚਾਈਲਡ ਲੇਬਰ ਪ੍ਰੋਹਿਬਿਸ਼ਨ ਐਕਟ 1986 ਦੀ ਗੱਲ ਕਰੀਏ ਦੋਸਤੋ ਇਹ ਕੀ ਕਹਿੰਦਾ ਸੀਗਾ। ਆਪਸ਼ਨ ਦੇਖ ਲੈਣਾ ਆਪਣੇ ਕੀ ਆ। ਤਾਂ ਪ੍ਰੋਹਿਬਿਟਸ ਆਲ ਟਾਈਪ ਆਫ ਚਿਲਡਰਨ ਲੇਬਰ ਅਪ ਟੂ ਦਾ 14 ਈਅਰ ਆਫ ਏਜ ਆਫ ਏ ਚਾਈਲਡ। ਜੋ 14 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਉਹਨਾਂ ਨੂੰ ਚਾਈਲਡ ਲੇਬਰ ਦੇ ਵਿੱਚ ਨਾ ਜਾਣ ਦੇਣਾ। ਜੋ ਇਹਦਾ ਫਸਟ ਆਂਸਰ ਹੀ ਹੈ ਇਹੀ ਇਹਦਾ ਆਂਸਰ ਆ ਜਾਊਗਾ। ਦੋਸਤੋ ਜੋ ਆਪਣੇ ਕੋਲ ਟਾਈਮ ਨਹੀਂ ਹੁੰਦਾ ਪੇਪਰ ਦੇ ਵਿੱਚ ਇਸ ਤਰ੍ਹਾਂ ਦੇ ਜੋ ਟਾਈਮ ਬਚਾ ਸਕਦੇ ਜੋ ਆਪਾਂ ਜਾਣਗੇ। ਜੇ ਚਾਈਲਡ ਲੇਬਰ ਪ੍ਰੋਵੀਜ਼ਨ ਐਕਟ ਸੀਗਾ ਜਾਂ ਆਪਣੇ ਪਹਿਲੇ ਦਿਮਾਗ ਦੇ ਵਿੱਚ ਆ ਜਾਂਦਾ ਕਿ 14 ਸਾਲ ਦੇ ਘੱਟ ਬੱਚਾ ਸੀ ਉਹਨਾਂ ਲਈ ਸੀਗਾ ਇਹ। ਸੋ ਦੋਸਤੋ ਬਾਕੀ ਆਪਸ਼ਨ ਬੇਸ਼ੱਕ ਪੜ੍ਹਨੇ ਆ ਤੁਸੀਂ ਪੜ੍ਹ ਕੇ ਦੇਖ ਲਓ। ਵੈਸੇ ਵੀ ਇਹਨਾਂ ਦੇ ਕੁਐਸਚਨ ਪ੍ਰੋਹਿਬਿਟ ਦ ਚਾਈਲਡ ਫਰੋਮ ਦਾ ਰਿਸਕ ਟੇਕਿੰਗ ਵਰਡ ਓਨਲੀ ਦਾ ਪ੍ਰੋਹਿਬਿਟ ਦ ਚਾਈਲਡ ਲੇਬਰ ਡਿਊਰਿੰਗ ਦ ਸਕੂਲ ਆਵਰਸ ਓਨਲੀ। ਜਾਂ ਸਕੂਲ ਆਵਰ ਦੇ ਵਿੱਚ ਉਹਨਾਂ ਦੇ ਚਾਈਲਡ ਲੇਬਰ ਤੋਂ ਰੋਕਣਾ। ਜਾਂ ਪ੍ਰੋਹਿਬਿਟ ਦ ਚਾਈਲਡ ਲੇਬਰ ਬਾਈ ਇੰਪੋਜ਼ਿੰਗ ਦ ਰਿਸਪੋਂਸਿਬਿਲਿਟੀ ਆਫ ਚਿਲਡਰਨ ਐਜੂਕੇਸ਼ਨ ਔਨ ਦਾ ਐਮਪਲਾਇਰ। ਸੋ ਦੋਸਤੋ ਇਹ ਤਿੰਨੇ ਆਪਸ਼ਨ ਇਹ ਮਿਲਦੇ ਨਹੀਂ ਇਸ ਚੀਜ਼ ਨਾਲ। ਸੋ ਦੋਸਤੋ ਆਪਣਾ ਆਪਸ਼ਨ ਏ ਰਾਈਟ ਆਂਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖਦੇ ਹਾਂ। ਇਹ ਕ੍ਰੀਏਟਿਵ ਲਰਨਰ ਰੈਫਰ ਟੂ ਵਨ ਹੂ ਇਜ਼। ਜੇ ਆਪਾਂ ਕ੍ਰੀਏਟਿਵ ਲਰਨਰ ਦੀ ਗੱਲ ਕਰੀਏ ਦੋਸਤੋ ਇੱਕ ਆਪਾਂ ਕਦੋਂ ਕਹਿ ਸਕਦੇ ਹਾਂ ਕਿ ਇੱਕ ਲਰਨਰ ਕ੍ਰੀਏਟਿਵ ਹੈ। ਸੋ ਦੋਸਤੋ ਇਹ ਕਿਸ ਚੀਜ਼ ਨੂੰ ਰੈਫਰ ਕਰਦੀ ਹੈ। ਵੈਰੀ ਟੈਲੈਂਟਡ ਇਨ ਡਰਾਇੰਗ ਐਂਡ ਪੇਂਟਿੰਗ, ਹਾਈਲੀ ਇੰਟੈਲੀਜੈਂਟ। ਸਿਰਫ ਇੱਕ ਉਹ ਚਿਲਡਰਨ ਜਿਹੜਾ ਕਿ ਡਰਾਇੰਗ ਜਾਂ ਪੇਂਟਿੰਗ ਦੇ ਵਿੱਚ ਬੈਸਟ ਹੈ ਉਹ ਜ਼ਿਆਦਾ ਇੰਟੈਲੀਜੈਂਟ ਹੈ। ਜਾਂ ਕੈਪੇਬਲ ਆਫ ਸਕੋਰਿੰਗ ਕੰਸਿਸਟੈਂਟਲੀ ਗੁੱਡ ਮਾਰਕਸ ਇਨ ਟੈਸਟ। ਜਾਂ ਉਹ ਸਟੂਡੈਂਟ ਜਿਹੜਾ ਕਿ ਲਗਾਤਾਰ ਹੀ ਇੱਕ ਐਗਜ਼ਾਮ ਦੇ ਵਿੱਚ ਗੁੱਡ ਸਕੋਰ ਕਰ ਰਿਹਾ ਮਾਰਕਸ। ਜਾਂ ਗੁੱਡ ਐਟ ਲੇਟਰਲ ਥਿੰਕਿੰਗ ਐਂਡ ਪ੍ਰੋਬਲਮ ਸੋਲਵਿੰਗ। ਜੇ ਆਪਣੇ ਕ੍ਰੀਏਟਿਵ ਚਾਈਲਡ ਦੀ ਗੱਲ ਹੋਵੇ ਦੋਸਤੋ ਜੋ ਆਪਸ਼ਨ ਬੀ ਤੇ ਸੀ ਹੈ ਇੱਕ ਇੰਟੈਲੀਜੈਂਸੀ ਸਟੂਡੈਂਟ ਨੂੰ ਸ਼ੋਅ ਕਰ ਰਿਹਾ। ਬਟ ਜਿਹੜਾ ਡੀ ਆਂਸਰ ਆਪਣਾ ਉਹ ਗੁੱਡ ਐਟ ਲੇਟਰਲ ਥਿੰਕਿੰਗ ਐਂਡ ਪ੍ਰੋਬਲਮ ਸੋਲਵਿੰਗ ਇਹ ਇੱਕ ਕ੍ਰੀਏਟਿਵ ਲਰਨਰ ਦੀ ਨਿਸ਼ਾਨੀ ਹੁੰਦੀ ਹੈ ਦੋਸਤੋ। ਨੈਕਸਟ ਕੁਐਸਚਨ ਦੇਖਦੇ ਹਾਂ। ਇੰਡੀਵਿਜੂਅਲ ਲਰਨਰ ਡਿਫਰੈਂਟ ਫਰੋਮ ਈਚ ਅਦਰ ਇਨ।
ਜੇ ਆਪਾਂ ਦੋ ਲਰਨਰ ਦੀ ਗੱਲ ਕਰੀਏ ਸੋ ਦੋਸਤੋ ਦੋ ਸਟੂਡੈਂਟ ਆ ਉਹ ਸਿੱਖ ਰਹੇ ਹੈਗੇ ਦੋਸਤੋ, ਇਹ ਦੋਨੇ ਆਪਸ ਵਿੱਚ ਡਿਫਰੈਂਸ ਹੋਣਗੇ ਫਰੋਮ ਈਚ ਅਦਰ। ਉਹ ਕਿਸ ਤਰ੍ਹਾਂ ਦੇ ਪ੍ਰਿੰਸੀਪਲ ਹੋਣਗੇ ਦੋਸਤੋ, ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਦਿੱਤੇ ਨੇ। ਜੋ ਆਪਣਾ ਬੀ ਆਂਸਰ ਹੋਗਾ ਦੋਸਤੋ ਉਹ ਹੋਊਗਾ ਆਪਣਾ ਰਾਈਟ ਆਂਸਰ। ਜੇ ਆਪਾਂ ਰੇਟ ਆਫ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਦੋ ਇੰਡੀਵਿਜੂਅਲ ਦੇ ਵਿੱਚ ਡਿਫਰੈਂਸ ਹੋਊਗਾ। ਇੱਕ ਚਿਲਡਰਨ ਹੈਗਾ ਉਹ ਪਹਿਲਾਂ ਚੱਲਣਾ ਸਿੱਖ ਸਕਦਾ, ਜੋ ਦੂਸਰਾ ਚਿਲਡਰਨ ਆ ਉਹ ਲੇਟ ਸਿੱਖਦਾ। ਸੋ ਦੋਸਤੋ ਉਸ ਤਰ੍ਹਾਂ ਆਪਾਂ ਗੱਲ ਕਰੀਏ ਜੋ ਬਾਡੀ ਫਿਜ਼ੀਕਲ ਔਰ ਦੇ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ, ਸੋ ਦੋਸਤੋ ਉਹ ਵੀ ਇੱਕ ਜਣਾ ਪਹਿਲਾਂ ਕੱਦ ਵੱਧ ਜਾਂਦਾ, ਜੇ ਆਪਾਂ ਕਹਿ ਸਕੀਏ ਦੂਸਰੇ ਦਾ ਛੋਟਾ ਰਹਿ ਜਾਂਦਾ ਥੋੜ੍ਹਾ ਜਿਹਾ, ਬਟ ਟਾਈਮ ਟੂ ਟਾਈਮ ਵੱਧਦਾ ਗਾ। ਸੋ ਦੋਸਤੋ ਜਿਹੜਾ ਰੇਟ ਆਫ ਡਿਵੈਲਪਮੈਂਟ ਉਹ ਹਰੇਕ ਇੰਡੀਵਿਜੂਅਲ ਦਾ ਡਿਫਰੈਂਸ ਹੁੰਦਾ ਗਾ। ਡਿਫਰੈਂਸ ਜੇ ਆਪਣਾ ਇੱਥੇ ਆਪਸ਼ਨ ਆ ਜਾਊਗਾ ਉਹ ਆ ਜਾਊਗਾ ਆਪਸ਼ਨ ਬੀ ਇਜ਼ ਰਾਈਟ ਆਂਸਰ। ਸੋ ਨੈਕਸਟ ਕੁਐਸਚਨ ਦੇਖਦੇ ਆਪਣੇ ਕੋਲ ਕੀ ਆ। ਐਵਰੀ ਲਰਨ ਇਜ਼ ਯੂਨੀਕ ਮੀਨਸ ਦੈਟ, ਜੇ ਆਪਾਂ ਗੱਲ ਕਰੀਏ ਹਰੇਕ ਲਰਨ ਹੁੰਦਾ ਉਹ ਆਪਣੇ ਆਪ ਦੇ ਵਿੱਚ ਯੂਨੀਕ ਹੁੰਦਾ। ਸੋ ਦੋਸਤੋ ਇਸ ਤਰ੍ਹਾਂ ਕਿਉਂ ਕਹਿ ਸਕਦੇ ਆਪਾਂ, ਇਹਦਾ ਮਤਲਬ ਕੀ ਹੈ। ਸੋ ਦੋਸਤੋ ਜੋ ਨੋ ਟੂ ਲਰਨਰ ਆਰ ਅਲਾਈਕ ਇਨ ਦੇयर ਐਬਿਲਿਟੀਜ਼ ਇੰਟਰਸਟ ਐਂਡ ਟੈਲੈਂਟ। ਸੋ ਦੋਸਤੋ ਇਹ ਕੁਐਸਚਨ ਬਿਲਕੁਲ ਆਪਸ਼ਨ ਬਿਲਕੁਲ ਗਲਤ ਹੈ। ਸੋ ਦੋਸਤੋ ਦੋ ਸਟੂਡੈਂਟ ਦਾ ਇੱਕ ਸੇਮ ਇੰਟਰਸਟ ਹੋ ਸਕਦਾ ਗਾ, ਦੋ ਲਰਨਰ ਹੈ ਜੇ ਮੰਨ ਲਓ ਉਹ ਕ੍ਰਿਕਟ ਨੂੰ ਪਸੰਦ ਕਰ ਸਕਦੇ ਤਾਂ ਦੋਸਤੋ ਉਸ ਨੂੰ ਆਪਸ਼ਨ ਬੀ ਕੀ ਕਹਿ ਰਿਹਾ, ਲਰਨਰ ਡੂ ਨਾਟ ਹੈਵ ਐਨੀ ਕਾਮਨ ਕੁਆਲਿਟੀਜ਼ ਨੌਰ ਡੂ ਦੇ ਹੈਵ ਸ਼ੇਅਰ ਦੇयर ਕਾਮਨ ਗੋਲਸ। ਦੋਸਤੋ ਜੋ ਕਾਮਨ ਗੋਲ ਦੀ ਗੱਲ ਉਸ ਦੀ ਦੱਸੋ ਦੋਸਤੋ ਉਹ ਕਾਮਨ ਗੋਲ ਹੋ ਸਕਦਾ ਗਾ, ਦੋ ਲਰਨਰਾਂ ਦਾ ਸੇਮ ਗੋਲ ਹੋ ਸਕਦਾ ਗਾ। ਤੋ ਸੀ ਆਪਸ਼ਨ ਕੀ ਕਰੀਏ, ਇਹ ਕਾਮਨ ਕਰਿਕੂਲਮ ਫॉर ਆਲ ਲਰਨਰ ਇਜ਼ ਨਾਟ ਪੋਸੀਬਲ। ਜੇ ਆਪਾਂ ਕਾਮਨ ਕਰਿਕੂਲਮ ਦੀ ਗੱਲ ਕਰੀਏ ਹਰੇਕ ਲਰਨਰ ਲਈ, ਸੋ ਦੋਸਤੋ ਉਹ ਵੀ ਪੋਸੀਬਲ ਨਹੀਂ ਹੈਗਾ। ਸੋ ਦੋਸਤੋ ਡੀ ਆਪਸ਼ਨ ਕੀ ਕਹਿ ਰਹੀ ਹੈ, ਇਟ ਇਜ਼ ਇੰਪੋਸੀਬਲ ਟੂ ਡਿਵੈਲਪ ਦਾ ਪੋਟੈਂਸ਼ੀਅਲ ਆਫ ਲਰਨਰ ਇਨ ਇਹ ਹੈਟਰੋਜੀਨੀਅਸ ਕਲਾਸ। ਇਹ ਪੋਸੀਬਲ ਹੈਗਾ, ਇਹ ਇੰਪੋਸੀਬਲ ਹੈ ਟੂ ਡਿਵੈਲਪ ਦਾ ਪੋਟੈਂਸ਼ੀਅਲ ਆਫ ਏ ਲਰਨਰ। ਜੇ ਆਪਾਂ ਪੋਟੈਂਸ਼ੀਅਲ ਦੀ ਗੱਲ ਕਰੀਏ ਕਿ ਲਰਨਰ ਦੀ ਹੈਟਰੋਜੀਨੀਅਸ ਕਲਾਸ ਦੇ ਵਿੱਚ ਡਿਵੈਲਪ ਕਰਨਾ ਇਹ ਇੰਪੋਸੀਬਲ ਹੈ। ਸੋ ਇਹਦੇ ਵਿੱਚ ਜਿਹੜਾ ਸਹੀ ਆਂਸਰ ਆਊਗਾ ਉਹ ਆਊਗਾ ਆਪਣਾ ਆਪਸ਼ਨ ਡੀ ਇਜ਼ ਰਾਈਟ ਆਂਸਰ। ਆਪਾਂ ਕਿਸੇ ਇੱਕ ਸਪੈਸੀਫਿਕ ਪਰਸਨ ਦਾ ਜੋ ਪੋਟੈਂਸ਼ੀਅਲ ਹੈ ਜਾਂ ਲਰਨਰ ਦਾ ਡਿਵੈਲਪ ਨਹੀਂ ਕਰ ਸਕਦੇ ਇੱਕ ਹੈਟਰੋਜੀਨੀਅਸ ਜਾਂ ਡਿਫਰੈਂਟ ਜਿਹਦੇ ਵਿੱਚ ਕਿ ਭਾਂਤ ਭਾਂਤ ਦੇ ਜੋ ਸਟੂਡੈਂਟ ਬੈਠੇ ਨੇ ਉਸ ਕਲਾਸ ਦੇ ਵਿੱਚ। ਨੈਕਸਟ ਕੁਐਸਚਨ ਦੇਖਦੇ ਹਾਂ ਆਪਣੇ ਕੋਲ ਕੀ ਹੈ ਦੋਸਤੋ। ਡਿਵੈਲਪਮੈਂਟ ਆਫ ਏ ਕੰਸੈਪਟ ਜੇ ਪ੍ਰਾਇਮਰੀਲੀ ਇਜ਼ ਏ ਪਾਰਟ ਆਫ, ਜਿਹੜਾ ਡਿਵੈਲਪਮੈਂਟ ਹੈ ਇਹ ਕੰਸੈਪਟ ਕਿਸ ਦਾ ਪਾਰਟ ਹੈ, ਇਮੋਸ਼ਨਲ ਡਿਵੈਲਪਮੈਂਟ, ਇੰਟੈਲੈਕਚੁਅਲ ਡਿਵੈਲਪਮੈਂਟ, ਫਿਜ਼ੀਕਲ ਡਿਵੈਲਪਮੈਂਟ ਜਾਂ ਸੋਸ਼ਲ ਡਿਵੈਲਪਮੈਂਟ। ਜਿਹਦਾ ਇਹਦੀ ਗੱਲ ਕਰੀਏ ਸਰ ਦੋਸਤੋ ਉਹ ਹੁੰਦੀ ਹੈ ਆਪਣੇ ਕੋਲ ਇੰਟੈਲੈਕਚੁਅਲ ਡਿਵੈਲਪਮੈਂਟ ਇਜ਼ ਏ ਰਾਈਟ ਆਂਸਰ। ਜੇ ਡਿਵੈਲਪਮੈਂਟ ਦੀ ਗੱਲ ਹੋਵੇ ਤਾਂ ਉਹ ਇੰਟੈਲੈਕਚੁਅਲ ਡਿਵੈਲਪਮੈਂਟ ਕੰਸੈਪਟ ਇਜ਼ ਏ ਪ੍ਰਾਇਮਰੀਲੀ ਪਾਰਟ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਹੈਰੀਡਿਟੀ ਇਜ਼ ਕੰਸੀਡਰਡ ਐਜ਼ ਏ ਸੋਸ਼ਲ ਸਟਰਕਚਰ। ਹੈਰੀਡਿਟੀ ਇੱਕ ਕਿਸ ਤਰ੍ਹਾਂ ਦੀ ਸਟਰਕਚਰ ਹੈ ਦੋਸਤੋ, ਪ੍ਰਾਇਮਰੀ ਸਟਰਕਚਰ ਹੈ, ਸੈਕੰਡਰੀ ਸਟਰਕਚਰ ਹੈ, ਡਾਇਨਾਮਿਕ ਸਟਰਕਚਰ ਹੈ ਜਾਂ ਸਟੈਟਿਕ ਸਟਰਕਚਰ ਹੈ। ਜਿਹੜੀ ਹੈਰੀਡਿਟੀ ਹੈ ਉਹ ਇੱਕ ਸਟੈਟਿਕ ਸਟਰਕਚਰ ਹੈ। ਸਟੈਟਿਕ ਸਟਰਕਚਰ ਦਾ ਮਤਲਬ ਕਿ ਇਹ ਚੇਂਜ ਨਹੀਂ ਹੁੰਦੀ। ਜੇ ਕਿਸੇ ਬਚਪਨ ਤੋਂ ਹੀ ਸਟੂਡੈਂਟ ਦਾ ਜੋ ਕਲਰ ਹੈਗਾ ਜਾਂ ਚਿਲਡਰਨ ਦਾ ਲਰਨਰ ਦਾ ਜੋ ਬਲੂ ਹੈਗਾ, ਸੋ ਦੋਸਤੋ ਉਹਦੀ ਅੱਖ ਦਾ ਜੋ ਕਲਰ ਹੋਊਗਾ ਉਹ ਹਮੇਸ਼ਾ ਬਲੂ ਹੀ ਰਹੂਗਾ। ਸੋ ਦੋਸਤੋ ਇਹ ਹੈਰੀਡਿਟੀ ਕਰੈਕਟਰ ਸ਼ੋ ਕਰਦੇ, ਸੋ ਇਹ ਕੀ ਹੁੰਦਾ, ਆਪਸ਼ਨ ਡੀ ਇਜ਼ ਆਪਣਾ ਰਾਈਟ ਆਂਸਰ ਹੋ ਜਾਊਗਾ, ਸਟੈਟਿਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਦ ਮੋਸਟ ਅਟੈਂਸ ਐਂਡ ਕ੍ਰੂਸ਼ੀਅਲ ਸੋਸ਼ਲਾਈਜੇਸ਼ਨ ਟੇਕਸ ਪਲੇਸ। ਜਿਹੜੀ ਮੋਸਟ ਅਟੈਂਸ ਜਾਂ ਕ੍ਰੂਸ਼ੀਅਲ ਜਾਂ ਇੰਪੋਰਟੈਂਟ ਆਪਣੀ ਸਮਾਜਿਕ ਪ੍ਰਕਿਰਿਆ ਉਹ ਕਿੱਥੇ ਟੇਕਸ ਪਲੇਸ ਕਰਦੀ ਹੈ, ਲੈਂਦੀ ਹੈ। ਸੋ ਦੋਸਤੋ ਥਰੂ ਆਊਟ ਦਾ ਲਾਈਫ ਆਫ ਏ ਪਰਸਨ, ਡਿਊਰਿੰਗ ਦਾ ਅਡੋਲਸੈਂਸ ਏਜ, ਡਿਊਰਿੰਗ ਦਾ ਅਰਲੀ ਚਾਈਲਡਹੁੱਡ ਜਾਂ ਡਿਊਰਿੰਗ ਦਾ ਅਡਲਟਹੁੱਡ। ਜੇ ਆਪਾਂ ਗੱਲ ਕਰੀਏ ਜੋ ਸਮਾਜ ਕਿੰਨਾ ਜ਼ਿਆਦਾ ਜੁੜਦਾ, ਸੋ ਦੋਸਤੋ ਸਮਾਜ ਬਾਰੇ ਜਾਣਦਾ ਦੋਸਤੋ ਉਹ ਡਿਊਰਿੰਗ ਦਾ ਅਡੋਲਸੈਂਸ ਏਜ। ਅਡੋਲਸੈਂਸ ਏਜ ਦੇ ਵਿੱਚ ਹੀ ਇੱਕ ਜੋ ਆਪਾਂ ਕਹਿ ਸਕਦੇ ਹਾਂ ਲਰਨਰ ਹੈ ਜਾਂ ਚਿਲਡਰਨ ਹੈ ਉਹ ਆਪਣੇ ਆਪ ਦੇ ਵਿੱਚ ਸਮਾਜ ਨਾਲ ਜੁੜਦਾ ਗਾ, ਸਮਾਜ ਨੂੰ ਸਮਝਦਾ ਗਾ। ਸੋ ਆਪਣਾ ਬੀ ਆਪਣਾ ਰਾਈਟ ਆਂਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖਦੇ ਹਾਂ, ਅਕੋਰਡਿੰਗ ਟੂ ਦਾ ਪਿਆਜੇ ਦਾ ਡਿਊਰਿੰਗ ਦ ਫਸਟ ਸਟੇਜ ਆਫ ਏ ਡਿਵੈਲਪਮੈਂਟ ਅਬਾਊਟ 2 ਈਅਰ। ਜੋ ਪਿਆਜੇ ਨੇ ਜੋ ਡਿਵੈਲਪਮੈਂਟ ਆਪਣੇ ਕੋਲ ਰੇਂਜ ਦਿੱਤੀ ਸੀ ਦੋਸਤੋ ਉਹ ਦਿੱਤੀ ਸੀਗੀ 0 ਤੋਂ 2 ਈਅਰ। ਇਹ ਵੀ ਆਪਾਂ ਨੂੰ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਗਾ। ਸੋ ਦੋਸਤੋ ਉਹ ਇੱਕ ਚਿਲਡਰਨ ਲਰਨ ਬੈਸਟ ਇਸ ਸਮੇਂ ਜੋ 0 ਤੋਂ 2 ਸਾਲ ਦੀ ਜੋ ਉਮਰ ਹੁੰਦੀ ਹੈ, ਇਸ ਸਮੇਂ ਜਿਹੜਾ ਚਿਲਡਰਨ ਆ ਉਹ ਕਿਸ ਦੁਆਰਾ ਵਧੀਆ ਸਭ ਤੋਂ ਸਿੱਖਦਾ ਹੈਗਾ, ਜੋ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਉਹ ਕਿਸ ਤਰ੍ਹਾਂ ਸਿੱਖਦਾ, ਬਾਈ ਯੂਜ਼ਿੰਗ ਦ ਸੈਂਸਿਸ, ਬਾਈ ਕੰਪਰੀਹੈਂਸਿੰਗ ਦ ਨੈਚੁਰਲ ਵਰਡਸ, ਬਾਈ ਥਿੰਕਿੰਗ ਇਨ ਦ ਐਬਸਟਰੈਕਟ ਫੈਸ਼ਨ, ਬਾਈ ਅਪਲਾਈਂਗ ਦ ਨਿਊਲੀ ਐਕਵਾਇਰਡ ਨੌਲੇਜ ਆਫ ਏ ਲੈਂਗੁਏਜ। ਸੋ ਦੋਸਤੋ ਇਹਦਾ ਸਹੀ ਆਂਸਰ ਆ ਜਾਊਗਾ ਦੋਸਤੋ ਉਹ ਆ ਜਾਊਗਾ ਆਪਣਾ ਆਪਸ਼ਨ ਏ, ਬਾਈ ਯੂਜ਼ਿੰਗ ਦ ਸੈਂਸਿਸ। ਸੋ ਦੋਸਤੋ ਜਿਹੜਾ ਇੱਕ ਚਿਲਡਰਨ ਹੁੰਦਾ ਹੈਗਾ ਉਹ ਸੈਂਸ ਕਰਦਾ ਹਰੇਕ ਚੀਜ਼ ਨੂੰ, ਜੋ ਉਹਦੇ ਹੱਥ ਦੇ ਵਿੱਚ ਕੁਛ ਵੀ ਆਪਾਂ ਦਿੰਦੇ ਹਾਂ, ਕੋਈ ਸ਼ੇਪ ਨੂੰ ਸੈਂਸ ਕਰਦਾ ਉਹ ਜਾਂ ਕੋਈ ਸਮੈਲ ਵਗੈਰਾ ਨੂੰ। ਸੋ ਦੋਸਤੋ ਜੋ 0 ਤੋਂ 2 ਸਾਲ ਦੀ ਉਮਰ ਹੁੰਦੀ ਹੈ ਉਸ ਦੇ ਵਿੱਚ ਪਿਆਜੇ ਨੇ ਇਹ ਕਿਹਾ ਸੀ ਕਿ ਉਹ ਸੈਂਸ ਦੁਆਰਾ ਵਧੀਆ ਸਿੱਖਦਾ ਹੈਗਾ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਦ ਬੈਸਟ ਮੈਥਡ ਆਫ ਏ ਚੈਕਿੰਗ ਸਟੂਡੈਂਟਸ ਹੋਮਵਰਕ ਇਜ਼। ਜੇ ਆਪਾਂ ਸਟੂਡੈਂਟ ਦਾ ਹੋਮਵਰਕ ਚੈੱਕ ਕਰਨਾ, ਸੋ ਦੋਸਤੋ ਉਹਦੇ ਵਿੱਚ ਬੈਸਟ ਮੈਥਡ ਕੀ ਹੈ, ਆਪਣੇ ਕੋਲ ਆਪਸ਼ਨ ਦੇਖ ਲੈਣੇ ਕੀ ਹੈ। ਟੂ ਸਾਈਨ ਦ ਇੰਟੈਲੀਜੈਂਟ ਸਟੂਡੈਂਟ ਆਫ ਦ ਕਲਾਸ, ਸਿਰਫ ਇੰਟੈਲੀਜੈਂਟ ਸਟੂਡੈਂਟ ਦਾ ਹੀ ਹੋਮਵਰਕ ਚੈੱਕ ਕਰਨਾ। ਟੂ ਚੈੱਕ ਦਾ ਆਂਸਰ ਇਨ ਦ ਕਲਾਸਰੂਮ ਇਨ ਏ ਗਰੁੱਪ ਮੈਨਰ, ਜਾਂ ਆਪਾਂ ਗਰੁੱਪ ਦੇ ਵਿੱਚ ਇੱਕ ਬੁਲਾ ਲੈਣਾ ਸਟੂਡੈਂਟ ਨੂੰ ਤੇ ਉਹਨਾਂ ਦੇ ਆਪਾਂ ਆਂਸਰ ਚੈੱਕ ਕਰਨੇ। ਟੂ ਚੈੱਕ ਦੈਮ ਵਿਦ ਦ ਹੈਲਪ ਆਫ ਸਪੈਸੀਮਨ ਆਂਸਰ, ਜਾਂ ਇੱਕ ਸਪੈਸੀਮਨ ਆਂਸਰ ਦੇ ਦੇਣਾ ਕਿ ਤੁਹਾਨੂੰ ਇਸ ਦੇ
ਅਕੋਰਡਿੰਗ ਹੀ ਤੁਹਾਡੇ ਜੋ ਆਂਸਰ ਹੈ ਚੈੱਕ ਹੋਣਗੇ। ਟੂ ਚੈੱਕ ਬਾय ਦ ਟੀਚਰ ਹਿਮਸੈਲਫ ਇਨ ਦ ਰੈਗੂਲਰ ਵੇ, ਸੋ ਜਿਹੜਾ ਸਹੀ ਆਂਸਰ ਹੋਊਗਾ ਉਹ ਹੋਗਾ ਆਪਸ਼ਨ ਡੀ। ਇੱਕ ਟੀਚਰ ਨੂੰ ਚਾਹੀਦਾ ਕਿ ਉਹ ਰੈਗੂਲਰ ਵੇ ਦੇ ਵਿੱਚ ਜਾ ਕੇ ਜੋ ਸਟੂਡੈਂਟ ਹੈ ਉਹਨਾਂ ਦੇ ਆਂਸਰ ਚੈੱਕ ਕਰੇ। ਦ ਅਸੈਂਸ਼ੀਅਲ ਐਲੀਮੈਂਟ ਆਫ ਸਲਿਪਸ ਫॉर द ਚਿਲਡਰਨ ਰਿਮੇਨਡ ਆਊਟ ਆਫ ਦ ਸਕੂਲ ਸ਼ੁੱਡ ਬੀ, ਜੇ ਇੱਕ ਚਿਲਡਰਨ ਆ ਉਹ ਸਕੂਲ ਦੇ ਵਿੱਚੋਂ ਆਊਟਸਾਈਡ ਰਹਿੰਦਾ, ਮਤਲਬ ਵੀ ਇੱਕ ਚਿਲਡਰਨ ਆ ਉਹ ਸਕੂਲ ਦੇ ਵਿੱਚ ਕਦੇ ਗਿਆ ਹੀ ਨਹੀਂ। ਸੋ ਦੋਸਤੋ ਉਹਦੇ ਲਈ ਜੋ ਮੇਨ ਸਕਿੱਲ ਜਾਂ ਆਪਾਂ ਕਿਸੇ ਨੌਲੇਜ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਦੋਸਤੋ, ਆਪਸ਼ਨ ਦੇ ਨਾਲ ਆਪਣੇ ਕੀ ਹੈ ਉਸਨੂੰ ਲੈਟਰਲ ਕੰਪੀਟੈਂਸੀਜ਼ ਹੋਣੀ ਚਾਹੀਦੀ ਹੈ, ਲਾਈਫ ਸਕਿੱਲ ਬਾਰੇ ਜ਼ਿਆਦਾ ਨੌਲੇਜ ਹੋਣੀ ਚਾਹੀਦੀ ਹੈ, ਜਾਂ ਨੂਮੈਰੀਕਲ ਕੰਪੀਟੈਂਸੀ ਬਾਰੇ ਜਾਂ ਵੋਕੇਸ਼ਨਲ ਕੰਪੀਟੈਂਸੀਜ਼ ਬਾਰੇ, ਜੋ ਉਸਦੀ ਆਪਸ਼ਨ ਡੀ ਹੋਏਗੀ ਰਾਈਟ ਆਂਸਰ। ਇਹਦੇ ਬਾਰੇ ਕੀ ਹੁੰਦਾ, ਇਹਦੇ ਵਿੱਚ ਜੋ ਇੰਡਸਟਰੀਅਲ ਨੌਲੇਜ ਵਗੈਰਾ ਆਪਾਂ ਕਹਿ ਸਕਦੇ ਹੈਗੇ ਉਸ ਬਾਰੇ ਉਹਨੂੰ ਜ਼ਿਆਦਾ ਸਕਿੱਲ ਨੌਲੇਜ ਹੋਣੀ ਚਾਹੀਦੀ ਹੈ, ਜੋ ਆਪਣਾ ਡੀ ਇਜ਼ ਏ ਰਾਈਟ ਆਂਸਰ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਦ ਪ੍ਰਾਇੋਰਟੀ ਟੂ ਦ ਗਰਲ ਐਜੂਕੇਸ਼ਨ ਸ਼ੁੱਡ ਬੀ ਗਿਵਨ ਬਾਏ, ਬਿਕੋਜ਼ ਜੇ ਆਪਾਂ ਪ੍ਰਾਇੋਰਟੀ ਦੀ ਗੱਲ ਕਰੀਏ ਕਿ ਗਰਲ ਐਜੂਕੇਸ਼ਨ ਦੀ ਉਹ ਕਿਉਂ ਦਿੱਤੀ ਗਈ ਸੀ ਦੋਸਤੋ, ਜ਼ਿਆਦਾ ਦਿੱਤੀ ਜਾਂਦੀ ਹੈ ਬॉयਜ਼ ਦੇ ਕੰਪੈਰੀਜ਼ਨ ਨੇ। ਸੋ ਦੋਸਤੋ ਆਪਸ਼ਨ ਦੇਖ ਲੈਂਦੇ ਹਾਂ ਆਪਣੇ ਕੋਲ ਕੀ ਨੇ। ਦ ਗਰਲ ਆਰ ਮੋਰ ਇੰਟੈਲੀਜੈਂਟ ਇਨ ਕੰਪੈਰੀਜ਼ਨ ਦੈਨ ਬॉयਜ਼, ਸੋ ਦੋਸਤੋ ਇਹ ਨਹੀਂ ਹੋ ਸਕਦਾ, ਮਤਲਬ ਵੀ ਵੈਸੇ ਤਾਂ ਗਰਲਸ ਹੁੰਦੀਆਂ ਬॉयਜ਼ ਨਾਲ ਵੀ ਕਾਫੀ ਇੰਟੈਲੀਜੈਂਟ, ਬਟ ਬॉयਜ਼ ਵੀ, ਬਟ ਇਹ ਜਿਹੜੇ ਆਪਸ਼ਨ ਹੈ ਆਪਣਾ ਗਲਤ ਹੈ। ਸੋ ਦੋਸਤੋ ਕਈ ਵਾਰੀ ਬॉयਜ਼ ਵੀ ਜ਼ਿਆਦਾ ਇੰਟੈਲੀਜੈਂਟ ਹੁੰਦੇ ਕਈ ਕਲਾਸ ਦੇ ਵਿੱਚ। ਸੋ ਦੋਸਤੋ ਉਸ ਤਰ੍ਹਾਂ ਬੀ ਆਪਸ਼ਨ ਕੀ ਹੈ ਆਪਣੇ ਕੋਲ, ਦ ਗਰਲ ਆਰ ਲੈਸਰ ਇਨ ਨੰਬਰ ਦੈਨ ਬॉयਜ਼। ਸੋ ਦੋਸਤੋ ਇਹ ਜਿਹੜਾ ਫੈਕਟ ਤਾਂ ਸਹੀ ਹੈ, ਬਟ ਇਹਦਾ ਇਹ ਮੇਨ ਰੀਜ਼ਨ ਨਹੀਂ ਹੈਗਾ ਇਹ ਪ੍ਰਾਇੋਰਟੀ ਦੇਣ ਦਾ ਗਰਲ ਨੂੰ। ਸੋ ਦੋਸਤੋ ਦਾ ਗਰਲ ਵਰ ਬੈਡ ਡਿਸਕ੍ਰਿਮੀਨੇਟਡ ਇਨ ਦਾ ਫੇਵਰ ਆਫ ਬॉयਜ਼ ਇਨ ਦਾ ਪਾਸਟ, ਜੋ ਸੀ ਆਂਸਰ ਹੈ ਇਹ ਆਪਣਾ ਰਾਈਟ ਆਂਸਰ ਆ ਜਾਊਗਾ। ਜੋ ਪਾਸਟ ਸਮੇਂ ਦੇ ਵਿੱਚ ਸੀਗੇ ਜੋ ਗਰਲ ਸੀਗਾ ਉਹਨਾਂ ਨੂੰ ਜ਼ਿਆਦਾ ਡਿਸਕ੍ਰਿਮੀਨੇਟ ਕੀਤਾ, ਭੇਦਭਾਵ ਕੀਤਾ ਜਾਂਦਾ ਸੀਗਾ ਐਜ਼ ਕੰਪੇਅਰ ਟੂ ਬॉयਜ਼। ਸੋ ਜੋ ਡੀ ਆਪਸ਼ਨ ਹੈਗਾ ਉਹ ਦੇਖ ਲੈਂਦੇ, ਓਨਲੀ ਗਰਲ ਆਰ ਕੈਪੇਬਲ ਟੂ ਲੀਡਿੰਗ ਫॉर द ਸੋਸ਼ਲ ਚੇਂजेस। ਸੋ ਦੋਸਤੋ ਇਹ ਵੀ ਨਹੀਂ ਆ ਸਕਦਾ, ਜੋ ਆਪਣਾ ਸੀ ਆਂਸਰ ਹੈ ਉਹ ਹੈ ਰਾਈਟ ਆਂਸਰ। ਨੈਕਸਟ ਕੁਐਸਚਨ ਦੇਖਦੇ ਹਾਂ, ਦ ਸਕਸੈਸ ਆਫ ਇੰਟੀਗ੍ਰੇਟਡ ਐਜੂਕੇਸ਼ਨ ਡਿਪੈਂਡ ਅਪੋਨ, ਜੇ ਆਪਾਂ ਸਕਸੈਸ ਦੀ ਗੱਲ ਕਰੀਏ ਇੱਕ ਇੰਟੀਗ੍ਰੇਟਡ ਐਜੂਕੇਸ਼ਨ ਹੈਗਾ ਉਹਦੇ ਸਕਸੈਸ ਦੀ ਗੱਲ ਕਰੀਏ ਦੋਸਤੋ ਉਹ ਮੇਨਲੀ ਕਿਸ ਤੇ ਡਿਪੈਂਡ ਕਰਦਾ ਦੋਸਤੋ। ਆਪਸ਼ਨ ਦੇਖ ਲੈਣਾ ਆਪਣੇ ਕੋਲ ਕੀ ਹੈ, ਦ ਸਪੋਰਟ ਆਫ ਕਮਿਊਨਿਟੀ, ਦ ਐਕਸਲੈਂਸ ਆਫ ਟੈਕਸਟ ਬੁੱਕ, ਦ ਹਾਈਐਸਟ ਕੁਆਲਿਟੀ ਆਫ ਟੀਚਿੰਗ ਲਰਨਿੰਗ ਮਟੀਰੀਅਲ, ਦ ਐਟੀਟਿਊਡਨਲ ਚੇਂਜ ਇਨ ਦਾ ਟੀਚਰ। ਜੋ ਆਪਸ਼ਨ ਆਪਣੇ ਕੋਲੇ ਪ੍ਰੋਵਾਈਡ ਨੇ ਦੋਸਤੋ ਇਹਨਾਂ ਵਿੱਚ ਰਾਈਟ ਆਂਸਰ ਆਊਗਾ ਉਹ ਆਊਗਾ ਆਪਣਾ ਆਪਸ਼ਨ ਬੀ। ਆਪਸ਼ਨ ਬੀ ਦ ਐਕਸਲੈਂਸ ਆਫ ਟੈਕਸਟ ਬੁੱਕ। ਜੋ ਇੰਟੀਗ੍ਰੇਟਡ ਐਜੂਕੇਸ਼ਨ ਦੀ ਗੱਲ ਕਰੀਏ ਦੋਸਤੋ ਇਸ ਤਰ੍ਹਾਂ ਦੀ ਐਜੂਕੇਸ਼ਨ ਜਿਹੜੀ ਕਿ ਸਿਰਫ ਇੱਕ ਸਪੈਸੀਫਿਕ ਪਲੇਸ ਜਾਂ ਸਪੈਸੀਫਿਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਜਗ੍ਹਾ ਤੱਕ ਹੀ ਰਿਲੇਟਡ ਆ। ਸੋ ਦੋਸਤੋ ਉਸ ਦੇ ਵਿੱਚ ਆਪਾਂ ਨੂੰ ਐਕਸਲੈਂਸ ਆਫ ਬੁੱਕਸ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਸ ਦੇ ਸਕਸੈਸ ਲਈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਦ ਕੁਆਲਿਟੀ ਆਫ ਏ ਸਕੂਲਸ ਐਜੂਕੇਸ਼ਨ ਇਜ਼ ਐਕਸਕਲੂਸਿਵਲੀ ਡਿਪੈਂਡ ਅਪੋਨ, ਜੇ ਆਪਾਂ ਕਿਸੇ ਇੱਕ ਸਕੂਲ ਐਜੂਕੇਸ਼ਨ ਨੂੰ ਆਪਾਂ ਕਦੋਂ ਕਹਿ ਸਕਦੇ ਹਾਂ ਕਿ ਇਹ ਜ਼ਿਆਦਾ ਵਧੀਆ ਹੈਗਾ ਸਕੂਲ। ਸੋ ਦੋਸਤੋ ਆਪਸ਼ਨ ਦੇਖ ਲੈਣਾ ਆਪਣੇ ਕੀ ਹੈ ਆਪਣੇ ਕੋਲੇ ਉਹ ਸਕੂਲ ਦੀ ਜੇ ਇਨਫਰਾਸਟਰਕਚਰ ਫੈਸਿਲਿਟੀ ਜ਼ਿਆਦਾ ਵਧੀਆ ਹੋਵੇ, ਜਾਂ ਫਾਈਨੈਂਸ਼ੀਅਲ ਪ੍ਰੋਵੀਜ਼ਨ ਹੋਵੇ ਜ਼ਿਆਦਾ ਵਧੀਆ ਹੋਣ, ਜਾਂ ਇੰਟਰਨੈਸ਼ਨਲ ਸਪੋਰਟ ਹੋਵੇ ਉਹਨੂੰ, ਜਾਂ ਕੁਆਲਿਟੀ ਆਫ ਟੀਚਰ ਐਜੂਕੇਸ਼ਨ। ਦੋਸਤੋ ਆਪਾਂ ਜਾਣਦੇ ਇੱਕ ਸਕੂਲ ਦੇ ਵਿੱਚ ਜਦੋਂ ਟੀਚਰ ਬੈਸਟ ਹੁੰਦੇ ਤਾਂ ਆਪਾਂ ਕਹਿੰਦੇ ਹਾਂ ਉਹ ਸਕੂਲ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੈਗੀ। ਸੋ ਦੋਸਤੋ ਜੋ ਆਪਸ਼ਨ ਡੀ ਆ ਆਪਣਾ ਰਾਈਟ ਆਂਸਰ ਉਹ ਕੁਆਲਿਟੀ ਆਫ ਏ ਟੀਚਰ ਐਜੂਕੇਸ਼ਨ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਦ ਆਈਡੀਆ ਆਫ ਬੇਸਿਕ ਐਜੂਕੇਸ਼ਨ ਇਜ਼ ਏ ਪ੍ਰਪੋਨਡ ਬਾਏ, ਜੇ ਆਪਾਂ ਗੱਲ ਕਰੀਏ ਦੋਸਤੋ ਜਿਹੜੀ ਬੇਸਿਕ ਐਜੂਕੇਸ਼ਨ ਸੀਗੀ ਉਹ ਕਿਸ ਦੁਆਰਾ ਸਟੇਬਲਾਈਜ਼ ਕੀਤੀ ਗਈ ਸੀ, ਜਾਂ ਫਸਟ ਟਰਮ ਕਿਸ ਦੁਆਰਾ ਦਿੱਤੀ ਗਈ ਸੀ ਦੋਸਤੋ। ਆਪਣਾ ਆਪਸ਼ਨ ਆ ਜਾਊਗਾ ਉਹ ਆਪਸ਼ਨ ਸੀ ਰਾਈਟ ਆਂਸਰ, ਮਹਾਤਮਾ ਗਾਂਧੀ। ਜੋ ਗਾਂਧੀ ਸੀ ਉਹਨਾਂ ਨੇ ਬੇਸਿਕ ਐਜੂਕੇਸ਼ਨ ਨੂੰ ਪ੍ਰਮੋਟ ਕੀਤਾ ਸੀ ਦੋਸਤੋ। ਜੇ ਬਾਕੀ ਆਪਸ਼ਨ ਦੇਖੀਏ ਜ਼ਾਕਿਰ ਹੁਸੈਨ ਜੀ ਸੀਗੇ ਇਹ ਆਪਣੇ ਥਰਡ ਪ੍ਰੈਜ਼ੀਡੈਂਟ ਸੀਗੇ, ਇਹ 1967 ਦੇ ਵਿੱਚ ਪ੍ਰੈਜ਼ੀਡੈਂਟ ਬਣੇ ਸੀ ਤੇ ਇਹਨਾਂ ਦੀ 1969 ਦੇ ਵਿੱਚ ਜੋ ਡੈਥ ਹੋ ਗਈ ਸੀਗੀ। ਸੋ ਦੋਸਤੋ ਹੋਰ ਆਪਾਂ ਜ਼ਾਕਿਰ ਹੁਸੈਨ ਜੀ ਬਾਰੇ ਦੇਖੀਏ ਤਾਂ ਇਹ ਫਸਟ ਮੁਸਲਿਮ ਪ੍ਰੈਜ਼ੀਡੈਂਟ ਸੀਗੇ। ਇਸ ਬਾਰੇ ਆਪਾਂ ਨੂੰ ਆਪਾਂ ਨੂੰ ਕਈ ਵਾਰੀ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਗਾ, ਜੋ ਆਪਣੇ ਐਗਜ਼ਾਮ ਹੁੰਦੇ ਹੈਗੇ ਦੂਸਰੇ ਕੰਪੀਟੀਟਿਵ ਐਗਜ਼ਾਮ ਉਹਨਾਂ ਦੇ ਵਿੱਚ ਆਪਾਂ ਨੂੰ ਪੁੱਛਿਆ ਜਾਂਦਾ ਜੋ ਫਸਟ ਮੁਸਲਿਮ ਪ੍ਰੈਜ਼ੀਡੈਂਟ ਕੌਣ ਸੀ, ਉਹ ਸੀ ਆਪਣੇ ਜ਼ਾਕਿਰ ਹੁਸੈਨ ਜੀ। ਜੋ ਇਹਨਾਂ ਦੇ ਨਾਮ ਤੇ ਜੋ ਆਪਣੇ ਚੰਡੀਗੜ੍ਹ ਦਾ ਰੋਜ਼ ਗਾਰਡਨ ਆ ਉਹਨਾਂ ਦਾ ਉਸਦਾ ਨਾਮ ਵੀ ਰੱਖਿਆ ਗਿਆ ਜ਼ਾਕਿਰ ਹੁਸੈਨ ਰੋਜ਼ ਗਾਰਡਨ। ਸੋ ਦੋਸਤੋ ਜੋ ਆਪਣਾ ਡੀ ਆ ਉਸ ਨੂੰ ਆਪਾਂ ਰਵਿੰਦਰ ਨਾਥ ਟੈਗੋਰ ਇਹਨਾਂ ਬਾਰੇ ਜਾਣ ਕੇ, ਜੋ ਰਵਿੰਦਰ ਨਾਥ ਟੈਗੋਰ ਜੀ ਸੀਗੇ ਇਹਨਾਂ ਨੇ ਆਪਣੇ ਜੋ ਰਾਸ਼ਟਰੀ ਗਾਨ ਜਨ ਗਣ ਮਨ ਉਸ ਨੂੰ ਲਿਖਿਆ ਸੀਗਾ। ਸੋ ਦੋਸਤੋ ਉਸ ਤਰ੍ਹਾਂ ਜੋ ਟੈਗੋਰ ਜੀ ਸੀਗੇ ਉਹ ਫਸਟ ਸੀਗੇ ਇੰਡੀਅਨ ਸੀਗੇ ਜਿਨ੍ਹਾਂ ਨੂੰ ਕਿ ਨੋਬਲ ਪ੍ਰਾਈਜ਼ ਮਿਲਿਆ ਸੀਗਾ। ਇਹਨਾਂ ਨੂੰ ਗੀਤਾਂਜਲੀ ਲਈ ਇਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀਗਾ। ਸੋ ਦੋਸਤੋ ਇਹ ਤੁਹਾਡੀ ਫੈਕਚੁਅਲ ਨੌਲੇਜ ਸੀ ਇਸ ਬਾਰੇ। ਨੈਕਸਟ ਕੁਐਸਚਨ ਦੇਖਦੇ ਹਾਂ, ਜੋ ਆਪਣਾ ਇਹਦਾ ਆਪਸ਼ਨ ਸੀ ਉਹ ਸੀ ਰਾਈਟ ਆਂਸਰ ਸੀ ਇਸ ਕੁਐਸਚਨ ਦਾ। ਨੈਕਸਟ ਕੁਐਸਚਨ ਦੇਖਦੇ ਹਾਂ, ਦ ਬੈਸਟ ਰੈਮਡੀ ਆਫ ਦ ਸਟੂਡੈਂਟਸ ਪ੍ਰੋਬਲਮ ਰਿਲੇਟਡ ਵਿਦ ਦ ਲਰਨਿੰਗ ਇਜ਼, ਜੇ ਆਪਾਂ ਚੰਗੇ ਇੱਕ ਉਪਾਅ ਦੀ ਗੱਲ ਕਰੀਏ ਇੱਕ ਸਟੂਡੈਂਟ ਦੇ ਆਪਾਂ ਪ੍ਰੋਬਲਮ ਨੂੰ ਕਦੋਂ ਆਪਾਂ ਸਹੀ ਤਰ੍ਹਾਂ ਸੋਲਵ ਕਰ ਸਕਦੇ ਹਾਂ। ਸੋ ਜੋ ਆਪਸ਼ਨ ਦੇਖ ਲੈਂਦੇ ਕੀ ਆਪਣੇ ਕੋਲ ਸੁਜੈਸ਼ਨ ਫॉर ਹਾਰਡ ਵਰਕ, ਉਸਨੂੰ ਹਾਰਡ ਵਰਕ ਦੀ ਸੁਜੈਸ਼ਨ ਦੇ ਸਕਦੇ ਹਾਂ। ਸੋ ਦੋਸਤੋ ਸੁਪਰਵਾਈਜ਼ਡ ਸਟੱਡੀ ਇਨ ਲਾਇਬ੍ਰੇਰੀ, ਜਾਂ ਲਾਇਬ੍ਰੇਰੀ ਵਗੈਰਾ ਦੀ ਉਹਨੂੰ ਐਡਵਾਈਸ ਦੇ ਸਕਦੇ ਹਾਂ ਲਾਇਬ੍ਰੇਰੀ ਵਗੈਰਾ 'ਚ ਕਿ ਪੜ੍ਹੇ, ਜਾਂ ਸਟੂਡੈਂਟ ਅਚੀਵਮੈਂਟ ਲੈਵਲ ਜਾਂ ਡਾਇਗਨੋਸਟਿਕ ਟੀਚਿੰਗ। ਜਿਹਦੇ ਵਿੱਚ ਸਹੀ ਆਂਸਰ ਹੋਗਾ ਦੋਸਤੋ ਹੋਗਾ ਆਪਣਾ ਸੀ ਦ ਸਟੂਡੈਂਟ ਅਚੀਵਮੈਂਟ ਲੈਵਲ। ਜੋ ਆਪਾਂ ਨੂੰ ਇਸ ਤਰ੍ਹਾਂ ਦੀ ਹੀ ਜੋ ਲੈਵਲ ਆਫ ਲਰਨਿੰਗ ਹੈ ਉਸ ਨੂੰ ਪਹਿਲਾਂ ਜਾਣਨਾ ਪਊਗਾ, ਜੋ ਸਟੂਡੈਂਟ ਆ ਉਹ ਕਿਸ ਤਰ੍ਹਾਂ
ਅਚੀਵ ਕਰ ਰਿਹਾ ਦੋਸਤੋ, ਜੇ ਛੇਤੀ ਅਚੀਵ ਕਰ ਰਿਹਾ ਸੋ ਦੋਸਤੋ ਉਸ ਤਰ੍ਹਾਂ ਦੀ ਜੋ ਲਰਨਿੰਗ ਲੈਵਲ ਹੋਊਗਾ ਉਹ ਵੀ ਇਨਕਰੀਜ਼ ਹੋਊਗਾ। ਸੋ ਦੋਸਤੋ ਇਸੇ ਤਰ੍ਹਾਂ ਜੋ ਸਟੂਡੈਂਟ ਹੈ ਉਹ ਤੇ ਆਪਾਂ ਨੂੰ ਅਚੀਵਮੈਂਟ ਲੈਵਲ ਨੂੰ ਪਹਿਲਾਂ ਜਾਣਨਾ ਪਊਗਾ, ਤਾਂ ਹੀ ਆਪਾਂ ਇੱਕ ਸਟੂਡੈਂਟ ਦੀਆਂ ਜੋ ਪ੍ਰੋਬਲਮ ਆ ਉਸ ਨੂੰ ਚੰਗੀ ਤਰ੍ਹਾਂ ਰਿਲੇਟ ਕਰ ਸਕਦੇ ਹਾਂ ਲਰਨਿੰਗ ਨਾਲ। ਸੋ ਦੋਸਤੋ ਨੈਕਸਟ ਕੁਐਸਚਨ ਦੇਖਦੇ ਹਾਂ। ਇਹ ਟੀਚਰ ਆਸਕ ਦਾ ਕੁਐਸਚਨ ਇਨ ਦਾ ਕਲਾਸਰੂਮ ਟੂ, ਠੀਕ ਹੈ, ਇੱਕ ਟੀਚਰ ਹੈਗਾ ਉਹ ਕੁਐਸਚਨਸ ਆਸਕ ਕਰਦਾ ਹੈ ਕਲਾਸ ਦੇ ਵਿੱਚ, ਕਿਉਂ ਆਸਕ ਕਰਦਾ? ਸੋ ਆਪਸ਼ਨ ਦੇਖ ਲੈਂਦੇ ਕੀ ਆ। ਕੀਪ ਸਟੂਡੈਂਟ ਬਿਜ਼ੀ, ਜੋ ਸਟੂਡੈਂਟ ਹੈ ਉਹਨੂੰ ਬਿਜ਼ੀ ਰੱਖਣ ਲਈ, ਜਾਂ ਮੇਨਟੇਨਿੰਗ ਡਿਸਿਪਲਿਨ, ਜਾਂ ਅਟਰੈਕਟ ਦਾ ਸਟੂਡੈਂਟਸ ਅਟੈਂਸ਼ਨ, ਜਾਂ ਟੀਚ ਕਰਨ ਲਈ। ਸੋ ਦੋਸਤੋ ਇਹਦਾ ਸਹੀ ਆਂਸਰ ਹੋਗਾ ਉਹ ਹੋਗਾ ਆਪਣਾ ਆਪਸ਼ਨ ਸੀ, ਦਾ ਅਟਰੈਕਟ ਦਾ ਸਟੂਡੈਂਟਸ ਅਟੈਂਸ਼ਨ। ਇੱਕ ਟੀਚਰ ਕਲਾਸ ਦੇ ਵਿੱਚ ਕਿਉਂ ਕੁਐਸਚਨ ਪੁੱਛਦਾ? ਉਹ ਅਟਰੈਕਸ਼ਨ ਲੈਣ ਲਈ, ਸਟੂਡੈਂਟਸ ਦੀ ਅਟੈਂਸ਼ਨ ਲੈਣ ਲਈ। ਸੋ ਦੋਸਤੋ ਨੈਕਸਟ ਕੁਐਸਚਨ ਦੇਖਦੇ ਹਾਂ ਆਪਣੇ ਕੋਲ ਕੀ ਆ। ਯੂ ਲਾਈਕ ਟੀਚਿੰਗ ਪ੍ਰੋਫੈਸ਼ਨ ਬਿਕਾਜ਼, ਇਹ ਤਾਂ ਤੁਹਾਨੂੰ ਦੋਸਤੋ ਚੰਗੀ ਤਰ੍ਹਾਂ ਪਤਾ ਹੋਣਾ ਜੇ ਟੀਚਿੰਗ ਪ੍ਰੋਫੈਸ਼ਨ ਤੁਸੀਂ ਕਿਉਂ ਲੈ ਰਹੇ ਹੋ। ਸੋ ਦੋਸਤੋ ਇਹ ਆਪਾਂ ਨੋਰਮਲ ਗੱਲ ਦੀ ਗੱਲ ਕਰੀਏ ਤਾਂ ਦੋਸਤੋ ਮੇਰੇ ਹਿਸਾਬ ਨਾਲ ਜੋ ਸੀ ਅਤੇ ਡੀ ਹੈ ਉਹ ਮੈਨੂੰ ਬਹੁਤ ਜ਼ਿਆਦਾ ਸਟੂਡੈਂਟ ਮਿਲਦੇ ਨੇ ਕਿ ਟੀਚਿੰਗ ਪ੍ਰੋਫੈਸ਼ਨ ਕਿਉਂ ਜੁਆਇਨ ਕਰਨਾ ਚਾਹੁੰਦੇ, ਬਟ ਆਪਾਂ ਜਿਹੜਾ ਐਗਜ਼ਾਮ ਦੇ ਵਿੱਚ ਦੋਸਤੋ ਆਨਸਰ ਦੇਣਾ ਉਹ ਦੇਣਾ ਆਪਾਂ ਮੈਚਿਓਰਲੀ ਆਨਸਰ ਦੇਣਾ। ਸੋ ਆਪਣਾ ਆਨਸਰ ਕੀ ਹੋਣਾ ਚਾਹੀਦਾ ਹੈਗਾ ਆਪਸ਼ਨ ਬੀ, ਯੂ ਆਰ ਇੰਟਰਸਟਡ ਇਨ ਇਟ, ਅਦਰਵਾਈਜ਼ ਤੁਹਾਨੂੰ ਉਹਨਾਂ ਨੇ ਮਾਰਕਸ ਕੱਟ ਲੈਣੇ ਆ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਟੂ whom the responsibility of organization of curriculum activity should be stored with, ਜੇ ਆਪਾਂ curriculum activity ਕੋਈ ਵੀ ਆਪਾਂ ਸਕੂਲ ਦੇ ਵਿੱਚ ਕਰਵਾਉਂਦੇ ਹਾਂ ਸੋ ਦੋਸਤੋ ਉਹ ਕਿਸ ਨਾਲ ਜ਼ਿਆਦਾ ਰਿਸਪੌਂਸਿਬਿਲਿਟੀ ਹੋਣੀ ਚਾਹੀਦੀ ਹੈ। ਸੋ ਦੋਸਤੋ ਇਹਦੇ ਵਿੱਚ ਆਪਣਾ ਰਾਈਟ ਆਨਸਰ ਆਊਗਾ ਉਹ ਆਊਗਾ ਆਪਣਾ ਆਪਸ਼ਨ ਏ, ਦਾ ਪ੍ਰਿੰਸੀਪਲ। ਜਿਹੜਾ ਪ੍ਰਿੰਸੀਪਲ ਜ਼ਿਆਦਾ ਰਿਸਪੌਂਸਿਬਿਲਿਟੀ ਲੈਣੀ ਚਾਹੀਦੀ ਜਿਹੜੀ ਕਰਿਕੂਲਮ ਐਕਟੀਵਿਟੀਜ਼ ਹੁੰਦੀਆਂ, ਚਾਹੇ ਉਹ ਡਿਬੇਟ ਵਗੈਰਾ ਹੋਵੇ ਜਾਂ ਕੁਇਜ਼ ਕੰਪੀਟੀਸ਼ਨ ਹੋਵੇ, ਕਿਸੇ ਵੀ ਤਰ੍ਹਾਂ ਦੀ ਜੋ ਕਰਿਕੂਲਮ ਐਕਟੀਵਿਟੀ ਹੁੰਦੀ ਹੈ ਸੋ ਦੋਸਤੋ ਉਸ ਲਈ ਪ੍ਰਿੰਸੀਪਲ ਜ਼ਿਆਦਾ ਰਿਸਪੌਂਸਿਬਿਲਿਟੀ ਹੋਣੀ ਚਾਹੀਦੀ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। when the teacher try to solve the question paper in some different ways as a taught by the teacher from describe book, then this student should be, ਜੋ ਇੱਥੇ ਤੁਹਾਨੂੰ ਇੱਕ ਪੋਜੀਸ਼ਨ ਦਿੱਤੀ ਹੈ, ਇੱਕ ਸਟੂਡੈਂਟ ਦੀ ਪਰਮਿਸ਼ਨ ਦਿੱਤੀ ਹੈ, ਪੋਜੀਸ਼ਨ ਦਿੱਤੀ ਹੈ। ਸੋ ਦੋਸਤੋ ਜੇ ਕੋਈ ਸਟੂਡੈਂਟ ਤੁਹਾਨੂੰ ਇਹ ਦੱਸਦਾ ਕਿ ਉਸਨੇ ਇੱਕ ਕੁਐਸਚਨ ਸੋਲਵ ਕੀਤਾ ਜਿਹੜਾ ਕਿ ਬੁੱਕ ਦੇ ਨਾਲੋਂ ਡਿਫਰੈਂਟ ਤਰੀਕੇ ਨਾਲ ਕੀਤਾ ਗਿਆ, ਸੋ ਦੋਸਤੋ ਉਸਨੂੰ ਤੁਸੀਂ ਕਿਸ ਤਰ੍ਹਾਂ ਹੈਲਪ ਕਰੋਗੇ। ਸੋ ਦੋਸਤੋ ਹਾਂ ਸੱਚ ਕਿ ਇੱਕ ਹੋਰ ਗੱਲ ਯਾਦ ਆ ਗਈ ਦੋਸਤੋ, ਮੈਨੂੰ ਇੱਕ ਕਮੈਂਟ ਮਿਲਿਆ ਸੀ ਕਮੈਂਟ ਬਾਕਸ ਦੇ ਵਿੱਚ, ਉਹਦੇ ਵਿੱਚ ਕੀ ਆਖਿਆ ਸੀ ਕਿ ਸਰ ਤੁਸੀਂ ਤੇਜ਼ ਜ਼ਿਆਦਾ ਬੋਲਦੇ ਹੋ। ਐਕਚੁਅਲੀ ਇਹ ਵੀ ਇਹ ਕੁਐਸਚਨ ਜ਼ਿਆਦਾ ਹੁੰਦੇ ਆ ਤਾਂ ਦੋਸਤੋ ਉਸਨੂੰ ਟਾਈਮ ਦੀ ਲਿਮਿਟ ਦੇ ਵਿੱਚ ਹੀ ਕਵਰ ਕਰਨ ਲਈ ਜੋ ਜ਼ਿਆਦਾ ਸਪੀਡ ਨਾਲ ਬੋਲਣਾ ਪੈਂਦਾ, ਸੋ ਤਾਂ ਕਰਕੇ ਇਸ ਨੂੰ ਥੋੜ੍ਹਾ ਕੰਫਰਟੇਬਲ, ਮੈਂ ਕਹਿੰਦਾ ਮਤਲਬ ਇੱਕ ਕੰਫਰਟੇਬਲ ਨਾਲ ਹੀ ਲਿਓ। ਸੋ ਤੁਸੀਂ ਕੋਆਪਰੇਟ ਵੀ ਕਰਕੇ ਚੱਲਿਓ, ਸੋ ਤਾਂ ਕਰਕੇ ਜੋ ਅਗਲੀ ਵਾਰ ਜੋ ਸਪੀਡ ਹੋਊਗੀ ਥੋੜ੍ਹੀ ਜਿਹੀ ਮੈਨੇਜ ਕਰਕੇ ਰੱਖਾਂਗੇ। ਸੋ ਦੋਸਤੋ ਆਪਸ਼ਨ ਦੇਖ ਲੈਂਦੇ ਆਪਣੇ ਕੋਲ ਕੀ ਨੇ। ਦਾ ਡਿਸਕਰੇਜ ਟੂ ਕੰਸਲਟ ਸਮ ਅਦਰ ਬੁੱਕਸ ਔਨ ਏ ਸਬਜੈਕਟ, ਜਾਂ ਉਸਨੂੰ ਕੀ ਕਰੋਗੇ ਹੋਰ ਬੁੱਕਸ ਨੂੰ ਹੋਰ ਬੁੱਕਸ ਦੇ ਵਿੱਚ ਜੋ ਸਬਜੈਕਟ ਹੈ ਉਸ ਨਾਲ ਕੰਸਲਟ ਕਰਨ ਲਈ ਡਿਸਕਰੇਜ, ਜਾਂ ਉਹਨੂੰ ਨਾ ਕਹੋਗੇ ਵੀ ਤੁਸੀਂ ਹੋਰ ਬੁੱਕ ਨਾਲ ਨਾ ਡਿਸਕਸ ਕਰੋ, ਜਾਂ ਉਹਨੂੰ ਇਨਕਰੇਜ ਕਰੋਗੇ ਟੂ ਕੰਸਲਟ ਸਮ ਅਦਰ ਬੁੱਕ, ਹੋਰ ਬੁੱਕਸ ਨਾਲ ਕੰਸਲਟ ਕਰ ਲਈ ਉਹਨੂੰ ਇਨਕਰੇਜ ਕਰੋਗੇ, ਜਾਂ ਸੁਜੈਸਟ ਟੂ ਟਾਕ ਵਿਦ ਦੇਅਰ ਟੀਚਰਸ ਆਫਟਰ ਦਾ ਪੀਰੀਅਡ, ਜਾਂ ਉਹਨੂੰ ਇਹ ਸੁਜੈਸਟ ਕਰੋਗੇ ਤੁਹਾਨੂੰ ਤੁਹਾਡੇ ਟੀਚਰ ਨਾਲ ਗੱਲ ਕਰਨੀ ਚਾਹੀਦੀ ਹੈ ਪੀਰੀਅਡ ਤੋਂ ਬਾਅਦ, ਜਾਂ ਤੁਸੀਂ ਕੀ ਕਹੋਗੇ ਸੁਜੈਸਟ ਐਜ਼ ਏ ਫੋਲੋ ਦਾ ਕਲਾਸਰੂਮ ਨੋਟਸ ਆਈ ਆਰਡਰ ਟੂ ਗੁੱਡ ਐਗਜ਼ਾਮੀਨੇਸ਼ਨ, ਜਾਂ ਤੁਸੀਂ ਉਸਨੂੰ ਇਹ ਸੁਜੈਸਟ ਕਰੋਗੇ ਕਿ ਤੁਹਾਨੂੰ ਜੋ ਕਲਾਸਰੂਮ ਦੇ ਨੋਟਸ ਆ ਉਸ ਨੂੰ ਫੋਲੋ ਕਰਨਾ ਚਾਹੀਦਾ ਫॉर ਏ ਗੁੱਡ ਐਗਜ਼ਾਮੀਨੇਸ਼ਨ। ਜੋ ਇੱਥੇ ਜੋ ਆਪਣਾ ਮੋਰ ਮੈਚਿਓਰਲੀ ਜੋ ਆਨਸਰ ਆਊਗਾ ਦੋਸਤੋ ਉਹ ਆਊਗਾ ਆਪਣਾ ਆਪਸ਼ਨ ਬੀ, ਉਹਨੂੰ ਇਨਕਰੇਜ ਕਰਾਂਗੇ ਜੇ ਹੋਰ ਬੁੱਕਾਂ ਨਾਲ ਵੀ ਕੰਸਲਟ ਕਰੇ ਅਤੇ ਉਹ ਡਿਫਰੈਂਟ ਜੋ ਤਰੀਕੇ ਸਵਾਲ ਨੂੰ ਜਾਂ ਸੋਲਵ ਕਰਨ ਨੂੰ ਕੰਸੈਪਟ ਨੂੰ ਸਮਝਣ ਵਿੱਚ ਦੱਸੇ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਦ ਟਰਮ ਆਇਡੈਂਟੀਕਲ ਐਲੀਮੈਂਟ ਇਜ਼ ਕਲੋਜ਼ਲੀ ਐਸੋਸੀਏਟਡ ਵਿਦ, ਜੇ ਆਪਾਂ ਆਇਡੈਂਟੀਕਲ ਐਲੀਮੈਂਟ ਦੀ ਟਰਮ ਦੀ ਗੱਲ ਕਰੀਏ ਦੋਸਤੋ ਉਹ ਕਿਹਦੇ ਨਾਲ ਕਲੋਜ਼ਲੀ ਐਸੋਸੀਏਟਡ ਹੈ ਜਾਂ ਰਿਲੇਟਡ ਹੈ। ਦੋਸਤੋ ਆਪਸ਼ਨ ਦੇਖ ਲੈਣੇ ਆਪਣੇ ਕੋਲ ਕੀ ਕਹਿ ਰਿਹਾ, ਦ ਗਰੁੱਪ ਇੰਸਟਰਕਸ਼ਨ, ਦ ਟਰਾਂਸਫਰ ਆਫ ਲਰਨਿੰਗ, ਦ ਜੈਲਿਸਿਸ ਬਿਟਵੀਨ ਟਵਿੰਸ, ਦਾ ਸਿਮਿਲਰ ਟੈਸਟ ਕੁਐਸਚਨ। ਜੋ ਇੱਥੇ ਆਪਣਾ ਆਇਡੈਂਟੀਕਲ ਐਲੀਮੈਂਟ ਹੈ ਦੋਸਤੋ ਉਹ ਰਿਲੇਟਡ ਆ ਆਪਸ਼ਨ ਡੀ, ਦ ਸਿਮਿਲਰ ਟੈਸਟ ਕੁਐਸਚਨਸ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ ਆਪਣੇ ਕੋਲ ਕੀ ਆ। ਦ ਆਈਡੀਅਲ ਟੀਚਰ, ਜੇ ਆਈਡੀਅਲ ਟੀਚਰ ਦੀ ਗੱਲ ਕਰੀਏ ਦੋਸਤੋ ਇਹਨਾਂ ਦੇ ਵਿੱਚੋਂ ਕਿਹੜਾ ਹੋਣਾ ਚਾਹੀਦਾ। ਦਾ ਟੀਚਰਸ ਦਾ ਹੋਲ ਕਰਿਕੂਲਮ, ਉਹ ਟੀਚਰ ਜਿਹੜਾ ਕਿ ਹੋਲ ਪੂਰੇ ਦੇ ਪੂਰੇ ਕਰਿਕੂਲਮ ਨੂੰ ਹੀ ਜਾਣਦਾ ਹੋਵੇ, ਜਾਂ ਹੈਲਪ ਹਿਜ਼ ਸਟੂਡੈਂਟ ਇਨ ਲਰਨਿੰਗ, ਇਜ਼ ਏ ਫਰੈਂਡ ਫਿਲੋਸਫਰ ਐਂਡ ਗਾਈਡ, ਦਾ ਮੇਨਟੇਨਿੰਗ ਗੁੱਡ ਡਿਸਿਪਲਿਨ ਇਨ ਏ ਕਲਾਸ। ਇਹ ਜੋ ਕੁਐਸਚਨ ਹੈ ਦੋਸਤੋ ਇਹ ਤੁਹਾਡੇ ਲਈ ਹੈਗਾ, ਤੁਸੀਂ ਦੱਸੋ ਕਿ ਆਈਡੀਅਲ ਟੀਚਰ ਤੁਹਾਡੇ ਲਈ ਕੀ ਹੋ ਸਕਦਾ ਹੈ। ਇਸ ਦੇ ਜੋ ਆਨਸਰ ਹੈ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਜਾਂ ਕੋਈ ਹੋਰ ਕੋਈ ਸੁਜੈਸ਼ਨ ਵਗੈਰਾ ਉਹ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਸੁਜੈਸਟ ਕਰ ਸਕਦੇ ਹੋ, ਤਾਂ ਕਿ ਉਹ ਅਗਲੀ ਵਾਰ ਜੋ ਵੀਡੀਓ ਉਸ ਦੇ ਵਿੱਚ ਮੈਂ ਅਪਲਾਈ ਕਰ ਸਕਾਂ। ਜੋ ਉਸੇ ਤਰ੍ਹਾਂ ਜੋ ਹੋਰ ਵੀ ਕੋਈ ਐਕਸਟਰਾ ਜੋ ਚੀਜ਼ ਹੈ ਜੋ ਤੁਹਾਨੂੰ ਪਤਾ ਲੱਗਦੀ ਸੋ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਦੋਸਤੋ। ਇਹ ਸੀ ਅੱਜ ਦੀ ਵੀਡੀਓ, ਹੋਪ ਤੁਹਾਨੂੰ ਪਸੰਦ ਆਈ ਹੋਊਗੀ। ਥੈਂਕਸ ਫॉर ਲਿਸਨਿੰਗ। ਸਤਿ ਸ਼੍ਰੀ ਅਕਾਲ।